ਅਪਾਰ ਬਿਮਲ ਜਾਸ ਵਿਖਾਰ ਸਾਧਕ ਸਿੱਧ ਸੁਜਨ ਜੀਆਂ ਕੋ ਆਧਾਰ ਤੂੰ ਤਾਂ ਜਨਕ ਰਾਜਾ ਅਵਤਾਰ ਸ਼ਬਦ ਸੰਸਾਰ ਸਾਰ ਰਹੇ ਜਗ ਤਰ ਜਲ ਪਦਮ ਵਿਚਾਰ ਕਲਪ ਤਰ ਰੋਗ ਬਿਦਾਰ ਸੰਸਾਰ ਤਾਪ ਨਿਵਾਰ ਆਤਮਾ ਤ੍ਰਿਮਿਤ ਤੇਰਾ ਏਕ ਲਿਵਤਾਰ ਕਹੋ ਕੀਰਤ ਕਲ ਸ਼ਹਾਰ ਸਭ ਦੀ ਮਜਾਰ ਲੈਣਾ ਜਗ ਤਰ ਗੁਰਪੁਰਸ਼ ਮਰਾਰ ਤੈ ਤਾਂ ਹਦਰਥ ਪਾਇਓ ਮਾਨ ਸੇਵਿਆ ਗੁਰ ਪ੍ਰਮਾਣ ਸਾਧ ਅਜਗਰ ਜਿਨ ਕੀਆ ਉਨਮਾਨ ਹਰ ਹਰ ਦਰਸ਼ ਮਾਨ ਆਤਮਾ ਬੰਤ ਗਿਆਨ ਜਾਣੀ ਅਕਾਲ ਗਤ ਗੁਰ ਪ੍ਰਵਾਨ ਜਾ ਕੀ ਦ੍ਰਿਸ਼ਟ ਅਚਲ ਥਾਨ ਬਿਮਲ ਬੁੱਧ ਸੁਥਾਨ ਪੈਰ ਸ਼ੀਲ ਸੁਨਾ ਸਖਤ ਬਿਦਾਰ ਕਉ ਕੀਰਤ ਕਲ ਸਾਰ ਸਭ ਦੀ ਮਜਾਰ ਲੈਣਾ ਜਗਤ ਗੁਰ ਪ੍ਰਮਾਰ ਦ੍ਰਿਸ਼ਟ ਧਰ ਤਮ ਹਰਨ ਦੇਣ ਅਗ ਪਾਪ ਪ੍ਰਨਾਸ਼ਨ ਸ਼ਬਦ ਸੂਰ ਬਲਵੰਤ ਕਾਮ ਔਰ ਕ੍ਰੋਧ ਬਿਨਾਸ਼ਨ ਲੋਭ ਮੋਹ ਵਸ ਕਰਨ ਸ਼ਰਨ ਜਾਤਕ ਪ੍ਰਤ ਪਾਲਣ ਆਤਮ ਰਤ ਸੰਗ੍ਰਹਿਣ ਕਹਿਣ ਅੰਮ੍ਰਿਤ ਕਲ ਤਾਲਣ ਸਤਿਗੁਰੂ ਕਲ ਸਤਿਗੁਰ ਤਿਲਕ ਸਤ ਲਾਗੈ ਸੋ ਪੈ ਤਰੈ ਗੁਰ ਜਗਤ ਫਿਰ ਨਿਸ਼ੀ ਅੰਗਰੋ ਰਾਜ ਯੋਗ ਲੈਣਾ ਕਰੈ ਸਦਾ ਅਕਲਿਵ ਰਹੈ ਕਰਨ ਸਿਉ ਇੱਛਾ ਚਾਰੈ ਦ੍ਰਮ ਸਪੂਰ ਜੋ ਨਿਵੈ ਖਵੈ ਕਸਬੀ ਮਿਲ ਵਿਚਾਰੈ ਇਹ ਤਤ ਜਾਣਿਓ ਸਰਬਗਤ ਲੱਖ ਬਿਡਾਣੀ ਸਹਿਜ ਪਾਏ ਸੰਚੋ ਕਿਰਨ ਅੰਮ੍ਰਿਤ ਕਲ ਬਾਣੀ ਗੁਰਗਾਮ ਪ੍ਰਮਾਨ ਤੈ ਪਾਇਓ ਸਤ ਸੰਤੋ ਗਰਾਜ ਲਇਓ ਹਰ ਕਲ ਸੁਣ ਲਵੈ ਜਨ ਦਰਸ਼ਨ ਲੈਣੇ ਪਇਓ ਮਨ ਪਰ ਸਾਸ ਪਾਇਓ ਗੈਰ ਗੋ ਹਦਰਤ ਦੀਓ ਗਰ ਨਾਸ ਤਨ ਨਠਿਓ ਅਮਿਓ ਅੰਤਰਗਤ ਪੀਓ ਰਿਦ ਬਗਾਸ ਜਾਗਿਓ ਲੱਖ ਅੰਤਰ ਜਗੰਤਰ ਸਗਤ ਗੁਰ ਸਹਿਜ ਸਮਾਧ ਰਵਿਓ ਸਾਮਾਨ ਜਗੰਤਰ ਉਧਾਰੋ ਚਿਤ ਦਾਰਦ ਹਰਨ ਪਿਖੇ ਤੇ ਕਲ ਮਤ ਰਸਨ ਸਦ ਰੰਗ ਸਹਿਜ ਕਲ ਉਚਰੈ ਜਸ ਜੰਪੋ ਲੈਣੇ ਰਸਮ ਨਾਮ ਅਖਦ ਨਾਮ ਆਧਾਰ ਅਰ ਨਾਮ ਸਮਾਧ ਸੁਖ ਸਦਾ ਨਾਮ ਨਿਸ਼ਾਨ ਸੋ ਹੈ ਰੰਗ ਰਤਿਓ ਨਾਮ ਸਿਉ ਕਲ ਨਾਮ ਸਿਉ ਨਾਰਾਇਣ ਬੋ ਹੈ ਨਾਮ ਪਰਸ ਜਿਨ ਪਾਇਓ ਸਤ ਪ੍ਰਗਟੋ ਰਵ ਲੋਏ ਦਰਸ਼ਨ ਪਰਸਿਆ ਗੁਰੂ ਕੈ ਅਰਸ਼ਦ ਮੰਜਨ ਹੋਏ ਸੱਚ ਤੀਰਥ ਸੱਚ ਇਸ਼ਨਾਨ ਔਰ ਭੋਜਨ ਭਾਵ ਸੱਚ ਸਦਾ ਸੱਚ ਪੰਖ ਅੰਕ ਸੋ ਹੈ ਸੱਚ ਪਾਇਓ ਗੁਰ ਸ਼ਬਦ ਨਾ ਸੱਚ ਨਾਮ ਸੰਗਤੀ ਬੋ ਹੈ ਜੇ ਸੱਚ ਸੰਜਮ ਵਰਤ ਸੱਚ ਕਵ ਜਨ ਕਲ ਵਖਾਣ ਦਰਸ਼ਨ ਪਰਸਿਆ ਗੁਰੂ ਕੈ ਸੱਚ ਜਨ ਪ੍ਰਵਾਨ ਅਮੇ ਦਿਸ਼ਟ ਸ਼ੁਭ ਕਰੈ ਹਰੇ ਅਗ ਪਾਪ ਸਕਲ ਮਾਲ ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ ਗੁਰ ਨਾਮ ਨਿੰਦਿਤ ਦਰਿਆਓ ਜਨਮ ਹਮ ਕਾਲਖ ਧੋਵੈ ਸੋ ਕਉ ਟਲ ਗੁਰ ਸੇਵੀਆ ਐਨ ਸਹਿ ਸੁਭਾਏ ਦਰਸ਼ਨ ਪਰਸਿਆ ਗੁਰੂ ਕਹਿ ਜਨ ਮਰ ਦੁਖ ਜਾਏ ਸਵਈਏ ਮਹਲੇ ਤੀਜੇ ਕੇ ਕੋਂਕਾਰ ਸਤਿ ਗੁਰ ਪ੍ਰਸਾਦ ਸੋਈ ਪੁਰਖ ਸਿਮਰ ਸਾਚਾ ਜਾ ਕਾ ਇੱਕ ਨਾਮ ਅਸ਼ਲ ਸੰਸਾਰੇ ਜਿਨ ਭਗਤ ਭਵ ਦਿਲ ਤਾਰੇ ਸਿਮਰੋ ਸੋਈ ਨਾਮ ਪ੍ਰਧਾਨ ਤਿਤ ਨਾਮ ਰਸਕ ਨਾਨਕ ਲੈਣਾ ਥੱਪਿਓ ਜਿਨ ਸਰਬ ਸਿੱਧੀ ਕਵ ਜਨ ਕਲ ਸੁਬੁਧੀ ਕੀਰਤ ਜਨ ਅਮਰਦਾਸ ਬਿਸਤਰੀਆ ਕੀਰਤ ਰਵ ਕਿਰਨ ਪ੍ਰਗਟ ਸੰਸਾਰੈ ਸਾਖ ਤਰੋਵਰ ਮਵਰ ਸਰਾ ਉੱਤਰ ਦੱਖਣ ਪੋਬਰ ਪੱਛਮ ਜੈ ਜੈ ਕਾਰਜ ਪੰਥ ਨਰਾ ਹਰ ਨਾਮ ਰਸਨ ਗੁਰਮੁਖ ਬਿਰਧਾਇਓ ਉਲਟ ਗੰਗ ਪੱਛਮ ਧਰੀਆ ਸੋਈ ਨਾਮ ਅਸ਼ਲ ਭਗਤਾਂ ਭਗਤਾਰ ਅਮਰਦਾਸ ਗੁਰ ਕੋ ਫੁਰਿਆ ਸਿਮਰੈ ਸੋਈ ਨਾਮ ਜਖ ਅਰ ਕਿੰਨਰ ਸਾਧਕ ਸਿੱਧ ਸਮਾਧ ਹਰਾ ਸਿਮਰੈ ਨਖਤਰ ਅਵਰ ਤੂ ਮੰਡਲ ਨਾਰਦਾਦ ਪ੍ਰਹਲਾਦ ਵਰਾ ਸਸੀਅਰ ਅਰ ਸੂਰ ਨਾਮ ਉਲਾਸੈ ਸਹਿ ਲੋ ਜਿਨ ਉਧਰਿਆ ਸੋਈ ਨਾਮ ਅਸ਼ਲ ਭਗਤਾਂ ਭਗਤਾਰ ਨ ਅਮਰਦਾਸ ਗੁਰ ਕੋ ਫੁਰਿਆ ਸੋਈ ਨਾਮ ਸਿਮਰ ਨਵਨਾਥ ਨੰਜਨ ਸਿਵ ਸੰਕਾਲ ਸਮੁੰਦਰ ਆ ਚਵਰਾਸੀ ਸਿੱਧ ਬੁੱਧ ਜਿਤਰਾਤੀ ਅਮਰੀਕ ਭਵ ਜਲ ਤਰਿਆ ਉਦੋ ਕਰੂਰ ਤਲੋਚਨ ਨਾਮਾ ਕਲ ਕਬੀਰ ਕਿਲਵਿਕ ਹਰਿਆ ਸੋਈ ਨਾਮ ਅਸ਼ਲ ਭਗਤੈ ਭਵਤਾਰਨ ਅਮਰਦਾਸ ਗੁਰ ਕੋ ਫੁਰਿਆ ਤਿਤ ਨਾਮ ਲਾਗ ਤੇ ਤਿਸ ਧਿਆਵੇਂ ਜਤੀ ਤੁਪੀ ਸੁਰ ਮਨ ਵਸਿਆ ਸੋਈ ਨਾਮ ਸਿਮਰ ਗੰਗੇ ਪਤਾਮੈ ਚਰਨ ਚਿਤ ਅੰਮ੍ਰਿਤ ਰਸਿਆ ਤਿਤ ਨਾਮ ਗੁਰੂ ਗੰਭੀਰ ਗੁਰੂ ਮਤ ਸਤਕਰ ਸੰਗ ਤੁਧਰਿਆ ਸੋਈ ਨਾਮ ਅਸ਼ਲ ਭਗਤੈ ਭਵਤਾਰਨ ਅਮਰਦਾਸ ਗੁਰ ਕੋ ਫੁਰਿਆ ਨਾਮ ਕਿਤ ਸੰਸਾਰ ਕਿਰਨ ਰਵ ਸੁਰ ਤਰ ਸਾਖੈ ਉੱਤਰ ਦੱਖਣ ਪਵ ਦੇਸ਼ ਪਾਸ਼ਮ ਜਸ ਪਾਖੈ ਜਨਮ ਤਾਏ ਸਕਿਆਥ ਜਿਤ ਨਾਮ ਹਰਿ ਦੇ ਨਿਵਾਸੈ ਸੋ ਨਰ ਗੰਗਧਰ ਵਿਸ਼ੇ ਦਰਸ਼ਨ ਅਸਾਸੈ ਭਲੋ ਪ੍ਰਸਿੱਧ ਤੇਜੋ ਤਨੋ ਕਲ ਜੋੜ ਕਰ ਧਿਆਇਓ ਸੋਈ ਨਾਮ ਭਗਤ ਪਗਲ ਹਰਨ ਗੁਰ ਅਮਰਦਾਸ ਤੈ ਪਾਇਓ ਨਾਮ ਧਿਆਵੇਂ ਦੇਵ ਤੇਤੀ ਸਾ ਸਿੱਧ ਸਾਧਕ ਸਿੱਧ ਨਰ ਨਾਮ ਖੰਡ ਬ੍ਰਹਮੰਡ ਧਾਰੇ ਜੈ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ ਨਾਮ ਸ਼ਿਰੋਮਨ ਸਰਮੈ ਭਗਤ ਰਹੇ ਲਿਵਤਾਰ ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦਿਓ ਕਰਤਾਰ ਸਤ ਸੂਰੋ ਸੀਲ ਬਲਵੰਤ ਸਤ ਪਾਏ ਸੰਗਤ ਸਗਨ ਗੁਰੂ ਮਤ ਨਿਰਵੈ ਲੀਨਾ ਜਿਸ ਧੀਜ ਧੁਰ ਧਵਲ ਤੁਜਾ ਸੇਧ ਬੈਕੁੰਠ ਬੀਨਾ ਪਰਸੇ ਸੰਤ ਪਿਆਰ ਜੇ ਕਰਤਾਰੈ ਸੰਯੋਗ ਸਤਿਗੁਰੂ ਸੇਵ ਸੁਖ ਪਾਇਓ ਅਮਰ ਗੁਰ ਕੀਤੋ ਯੋਗ ਨਾਮ ਨਾਵਨ ਨਾਮ ਰਸ ਖਾਨ ਅਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ ਸਤ ਧਨ ਸਤਿਗੁਰ ਸੇਵੋ ਜਿਸ ਪਸਾਏ ਗਤ ਅਗੰਮ ਜਾਣੀ ਕੁਲ ਸਮੂਹ ਸਮੁੰਦਰੇ ਪਾਇਓ ਨਾਮ ਨਿਵਾਸ ਸਕਿਆਥ ਜਨ ਕਲ ਵਿਚਰੈ ਗੁਰ ਪਰਸਿਓ ਅਮਰ ਪ੍ਰਗਾਸ
ਬਾਰਜ ਕਰ ਦਾਹਿਨੇ ਸਿੱਧ ਸਨਮੁਖ ਮੁਖ ਜੋ ਵੈ ਰਿਧ ਬਸੇ ਬਾਵਾਂ ਜੋ ਤੀਨ ਲੋਕਾਂਤਰ ਮੋਹ ਹੈ ਰਿਧੇ ਬਸਿਓ ਕਿਹੋ ਸੋਏ ਰਸ ਤਿਨ ਹੀ ਜਾਤੋ ਮੁਖੋਂ ਭਗਤ ਉਚਰੈ ਅਮਰ ਗੁਰ ਮਰਾਤੋ ਮਸਤਕ ਨਿਸ਼ਾਨ ਸੱਚੋ ਕਰਮ ਕਲ ਜੋੜ ਕਰ ਧਿਆਇਓ ਪਰਸਿਓ ਗੁਰੂ ਸਰ ਗੁਰ ਤਿਰਥ ਸਰ ਵਿੱਚ ਤਨ ਪਾਇਓ ਚਰਨ ਤਾਂ ਪਰ ਸਕੇ ਹੱਥ ਚਰਨ ਗੁਰ ਅਮਰ ਪਗ ਨਿਰੈ ਹੱਥ ਤਾਂ ਪਰ ਸਕੇ ਹੱਥ ਹੱਥ ਲੱਗੇ ਗੁਰ ਅਮਰ ਪੈ ਜੀ ਤਾਂ ਪਰ ਸਕੇ ਹੱਥ ਜੀ ਗੁਰ ਅਮਰ ਪਨੇ ਜੈ ਨੈਣ ਤਾਂ ਪਰ ਸਕੇ ਹੱਥ ਨੈਣ ਗੁਰ ਅਮਰ ਪਿਖੀ ਜੈ ਸਰਵਨ ਤਾਂ ਪਰ ਸਕੇ ਹੱਥ ਸਰਵਨ ਗੁਰ ਅਮਰ ਸੁਨੀ ਜੈ ਸਕੇ ਹੱਥ ਸੋ ਹੀ ਜਿਤ ਹੀ ਬਸੇ ਗੁਰ ਅਮਰਦਾਸ ਨੇ ਸਕੇ ਹੱਥ ਸੋ ਸਿਰ ਜਲ ਪਾਣਾ ਜੋ ਸਿਰ ਨਿਵੇ ਗੁਰ ਅਮਰ ਨਿਤ ਤੇ ਨਾ ਦੁੱਖ ਨਾ ਭੁੱਖ ਤੇ ਨਾ ਨਿਦਾ ਨਾ ਕਹੀਆਂ ਤੇ ਨਾ ਸ਼ੋਕ ਨਾ ਹੋਏ ਤੇ ਨਾ ਸੇ ਅੰਤ ਨਾ ਲਈਆਂ ਤੇ ਨਾ ਸੇਵ ਨਾ ਕਰੈਂ ਤੇ ਨਾ ਸਹਿ ਸਹਿ ਸਿਸਮਾ ਪੈ ਤੇ ਨਾ ਦਰੀਚੇ ਬਹਿਣ ਤੇ ਨਾ ਥੱਪ ਬਿਥੱਪੈਂ ਸੁੱਖ ਲਹਿਣ ਤੇ ਨਾ ਸੰਸਾਰ ਮੈਂ ਅਵੈ ਭਟ ਰਿਪ ਮਤ ਤੇ ਸਕਿਆ ਤੇ ਨਾ ਜਲ ਪਣੇ ਗੁਰ ਅਮਰਦਾਸ ਹੋ ਪ੍ਰਸੰਨ ਜੇ ਤੈਂ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ ਨੈਣ ਬਹਿਣ ਨੂੰ ਇੱਕ ਇੱਕ ਦੋਵੇਂ ਥਾਏ ਨਾ ਜਾਣਿਓ ਸੁਪਨ ਇੱਕ ਪ੍ਰਤੱਖ ਇੱਕ ਇੱਕ ਸਮੈਂ ਲੀਨੋ ਤੀਹ ਸਿੱਖ ਕਰ ਪੰਜ ਸਿਰ ਪੈਂਤੀ ਸਨਾ ਖੀਨੋ ਇੱਕੋ ਜੋ ਲੱਖ ਲੱਖੋਂ ਲੱਖ ਹੈ ਇੱਕ ਇੱਕ ਕਰ ਵਰਨਿਓ ਗੁਰ ਅਮਰਦਾਸ ਜਲ ਭਾਣਾ ਤੂੰ ਇੱਕ ਲੋੜੇ ਇੱਕ ਮੰਨਿਓ ਜੇ ਮਤ ਗਈ ਜੈ ਦੇਵ ਜੇ ਮਤ ਨਾਮੇ ਸਨਮਾਣੀ ਜੇ ਮਤ ਲੋਚਨ ਚਿਤ ਭਗਤ ਕਬੀਰ ਹੈ ਜਾਣੀ ਰੁਕ ਮੰਗ ਕਰਤੂਤ ਰਾਮ ਜੰਪੋ ਨਿਤ ਭਾਈ ਅਮਰੀਕ ਪ੍ਰਹਲਾਦ ਸ਼ਰਨ ਗੋਬਿੰਦ ਗਤ ਭਾਈ ਤੈਂ ਲੋਭ ਕਰੋ ਤ੍ਰਿਸ਼ਨਾ ਤਜੀ ਸਮਤ ਜਲ ਜਾਣੀ ਯੁਗਤ ਗੁਰ ਅਮਰਦਾਸ ਨੇ ਭਗਤ ਹੈ ਦੇਖ ਦਰਸ਼ ਪਾਵੋ ਮੁਕਤ ਗੁਰ ਅਮਰਦਾਸ ਪਰਸੀ ਹੈ ਪੋਹਮ ਪਾਤਕ ਬਿਨਾਸੈ ਗੁਰ ਅਮਰਦਾਸ ਪਰਸੀ ਹੈ ਸਿਰ ਸਾਧਕ ਅਸਾਸੈ ਗੁਰ ਅਮਰਦਾਸ ਪਰਸੀ ਹੈ ਧਿਆਨ ਲਈ ਹੈ ਪਉ ਮੁੱਕੈ ਗੁਰ ਅਮਰਦਾਸ ਪਰਸੀ ਹੈ ਅਬੋ ਲੱਭੈ ਗਉਂ ਚੁੱਕੈ ਇੱਕ ਬਿਨ ਦੁਗਣ ਜੋ ਤੋ ਰਹੇ ਜਾਸ ਮੰਤਰ ਮਾਨ ਮਿਹਲੈ ਜਾਲ ਪਾ ਪਦਾਰਥ ਤੜੇ ਗੁਰ ਅਮਰਦਾਸ ਡਿੱਠੇ ਮਿਲੇ ਸੱਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿ ਹੋ ਤਾਂ ਤੇ ਅੰਗਤ ਲੈਣਾ ਪ੍ਰਗਟਤਾਸ ਚਰਨਾ ਲਿਵ ਰਹੇ ਹੋ ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ ਸਾਸ ਗੁਣ ਕਮਣ ਵਖਾਣੋ ਜੋ ਗੁਣਾ ਲੱਖ ਅਗੰਮ ਤਿਨੈ ਗੁਣ ਅੰਤ ਨਾ ਜਾਣੋ ਬੋਝੋ ਵਿਧਾਤੇ ਨਰਮਯੋ ਸਭ ਸੰਗਤ ਕੁਲ ਉਦਾਹਰਣ ਗੁਰ ਅਮਰਦਾਸ ਕੀਰਤ ਕਹੇ ਤਰਾ ਤਰਾ ਤੂ ਪਾ ਸ਼ਰਨ ਆਪ ਨਰਾਇਣ ਕਲਾਤਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋ ਜਗ ਮੰਡਲ ਕਰਿਓ ਜੈ ਤੈ ਤੈ ਭਰਪੂਰ ਸ਼ਬਦ ਦੀ ਪਾਇਓ ਜੇ ਸਿੱਖੇ ਸਮੇਹੋ ਤਤ ਹਰ ਚਰਨ ਮਿਲਾਇਓ ਨਾਨਕ ਕੁਲ ਨਿਮਲ ਅਵਤਰਿਓ ਅੰਗਦ ਲੈਣੇ ਸੰਗ ਹੋ ਗੁਰ ਅਮਰਦਾਸ ਤਾਰਨ ਤਨ ਜਨ ਜਨ ਪਾ ਸ਼ਰਨ ਤੋ ਜਪ ਤਪ ਸਤ ਸੰਤੋਖ ਵਿਖ ਦਰਸ਼ਨ ਗੁਰਸਿੱਖ ਹੈ ਸ਼ਰਨ ਪਰੇ ਤੇ ਉਭਰੇ ਛੋੜ ਜੰਪੁਰ ਕੀ ਲਿਖ ਹੈ ਭਗਤ ਪਾਏ ਭਰਪੂਰ ਲੈ ਉੱਚਰਾ ਕਰਤਾਰ ਹੈ ਗੁਰਗੋਹਰ ਦਰਿਆਓ ਪਰ ਗੁਰਬੰਤ ਹੈ ਤਾਰ ਹੈ ਨਾਨਕ ਕੁਲ ਨਿਮਲ ਅਵਤਰਿਓ ਗੁਣ ਕਰਤਾਰ ਹੈ ਉੱਚਰੈ ਗੁਰ ਅਮਰਦਾਸ ਜਿਨ ਸੇਵ ਤਿਨ ਦੁੱਖ ਦਰਿਦਰ ਪਰ ਹਰ ਪਰ ਹੈ ਚਿਤ ਚਿਤ ਮੋਂ ਅਰਦਾਸ ਕਹੋਂ ਪਰ ਕਹਿ ਪੈ ਨਾ ਸਕੋਂ ਸਰਬ ਚਿੰਨ ਤੁਝ ਪਾ ਸਾਹ ਸੰਗਤ ਹੋਂ ਤੱਕੋਂ ਤੇਰੇ ਹੁਕਮ ਪਵੇ ਨਿਸ਼ਾਨ ਤੋ ਕਰੋਂ ਸਾਹਿਬ ਕੀ ਸੇਵਾ ਜਬ ਗੁਰ ਦੇਖੈ ਸ਼ੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ ਅਗਮ ਅਲੱਖ ਕਾਰਨ ਪੁਰਖ ਜੋ ਫਰਮਾਵੇਂ ਸੋ ਕਹੋਂ ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰੱਖੇ ਤਿਵ ਰਹੋਂ ਭਿਖੇ ਕੇ ਗੁਰ ਗਿਆਨ ਆ ਧਿਆਨ ਤਤ ਸਿਉ ਤਤ ਮਿਲਾਵੈ ਸੱਚ ਸੱਚ ਜਾਣੀਐ ਇੱਕ ਚਿੱਤੈ ਲਿਵਲਾਵੈ ਕਾਮ ਕ੍ਰੋਧ ਵਸ ਕਰੈ ਪਵਨ ਉਡੰਤ ਨਾ ਧਾਵੈ ਨਿਰੰਕਾਰ ਕੈ ਵਸੈ ਦੇਸ਼ ਹੁਕਮ ਬੁਝ ਵਿਚਾਰ ਪਾਵੈ ਕਲ ਮਾਹੇ ਰੂਪ ਕਰਤਾ ਪੁਰਖ ਸੋ ਜਾਣੇ ਜਿਨ ਕਿਛ ਕੀਓ ਗੁਰ ਮਿਲਿਓ ਸੋਈ ਭਿਖਾ ਕਹੈ ਸਹਿਜ ਰੰਗ ਦਰਸ਼ਨ ਦੀਓ ਰਹਿਓ ਸੰਤ ਹਾਂ ਟੋਲ ਸਾਧ ਬਹੁ ਤੇਰੇ ਡਿੱਠੇ ਸੰਨਿਆਸੀ ਤਪਸੀ ਮੁੱਖੋਂ ਏ ਪੰਡਿਤ ਮਿੱਠੇ ਬਰਸ ਏਕ ਹਾਂ ਫਿਰਿਓ ਕਿਨੇ ਨਾ ਪਰਚੋ ਲਾਇਓ ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹੋ ਕਿਆ ਕਹੋਂ ਗੁਰਦਈ ਮਿਲਾਇਓ ਭਿਖਿਆ ਜਿਵ ਤੂੰ ਰੱਖੇ ਤਿਵ ਰਹੋਂ ਪੈਰ ਸਮਾਧ ਸੁਨਾ ਗਿਆਨ ਹੈ ਆਸਨ ਚੜਿਓ ਧਰਮ ਤਨਕ ਕਰ ਕਹਿਓ ਭਗਤ ਸੀਲਾ ਸਰ ਲੜਿਓ ਪੈ ਨਿਰਪਉ ਹਰ ਅਟਲ ਮਨ ਸ਼ਬਦ ਗੁਰਨੇਜਾ ਗੰਢਿਓ ਕਾਮ ਕ੍ਰੋਧ ਲੋਭ ਮੋਹ ਪਥ ਪੰਜ ਦੂਤ ਬਖੰਡਿਓ ਭਲੋ ਭੂਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਬਰ ਗੁਰ ਅਮਰਦਾਸ ਸਚ ਸਲ ਭਾਣ ਤੈਨ ਦਾਜੀ ਤੋਏ ਵਿ ਯੁੱਧ ਕਰ ਕਨ ਹਰ ਬੂੰਦ ਬਸੁਰ ਮਾਵਲ ਕੁਸਮ ਬਸੰਤ ਬਿਨੰਤ ਨਾ ਆਵੈ ਰਬ ਸਸ ਕਹਿਨ ਉਧਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਪਲ ਉਹਨੇ ਜੋ ਗਾਵੈ ਪੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੈ ਸਵਈਏ ਮਹੱਲੇ ਚੌਥੇ ਕੇ ਕੌਂਕਾਰ ਸਤਿਗੁਰ ਪ੍ਰਸਾਦ ਇੱਕ ਮਨ ਪੁਰਖ ਨਿਰੰਜਨ ਧਿਆਵੋ ਗੁਰਪ੍ਰਸਾਦ ਹਰ ਗੁਣ ਸਦ ਗਾਵੋ ਗੁਣ ਗਾਵਤ ਮਨ ਹੋਏ ਬਿਗਾਸਾ ਸਤਿਗੁਰ ਪੂਰ ਜਹ ਕੀ ਆਸਾ ਸਤਿਗੁਰ ਸੇ ਪਰਮ ਪਦ ਪਾਇਓ ਅਵਿਨਾਸ਼ੀ ਅਵਗਤ ਧਿਆਇਓ ਤਿਸ ਭੇਟੇ ਦਾਰਿੰਦਰ ਨਾ ਚੰਪੈ ਕਲ ਸਹਾਰ ਤਾਸ ਗੁਣ ਜੰਪੈ
जापों गुण बिमल सो जन जन केरे अमे नाम जाको फिर होया इन सदगुर से शब्द रस पाया नाम निरंजन उतरया हर नाम रस गोविंद गुण गाहक चाहक तत् संत सरे कब कल ठाकर हरदास तने गुर रामदास सर भर परे शुरत प्रवाह अमय अमरा पद अमृत सरोवर सद भरिया ते पीवें संत करें मन मज्जन पुभ जिनो सेवा करिया तिन भवन वार अण पै पद दीना शब्द मात्र ते उधार तरे कब कल ठाकर हरदास तने गुर रामदास सर भर परे सतगुर मत गूढ़ बिमल सतसंगत आत्म रंग चलूल पया जाग्या मन कमल सहज प्रकाशया अभय निरंजन करे लहा सतगुर दयाल हर नाम दृढ़ाया तिस प्रसाद बस पंच करे कब कल ठाकर हरदास तने गुर रामदास सर भर परे अनुभव अनुमान अकाले विलागी पारस भेटिया सहज करे सतगुर प्रसाद परम पद पाया भगत पाए भंडार भरे मेटिया जन्मांत मरण पौ भागा चित लागा संतोख सरे कब कल ठाकर हरदास तने गुर रामदास सर भर परे अपार परे पायो पारिद अंतर धार्यो दुख भंजन आत्म प्रबोध मन तत् विचार्यो सदा चाहे हर पाए प्रेम रस आपे जाने सतगुर कै प्रसाद सह सेती रंग माणे नानक प्रसाद अंगद सुमत गुर अमर अमर वरतायो गुर रामदास कर उचरै तय अटल अमर पद पायो संतोख सरोवर बसे अमे रस रसन प्रकाशाय मिलत शांत उपजय दुर दुरंतर नासाय सुख सागर पायो दिंत हर मग्न हुटै संयम सत संतोख सील सनाम फुटै सतगुर प्रमाण बिदने सिरो जग जसूर बजायो गुर रामदास कर उचरै तय अभय अमर पद पायो जग जितो सतगुर प्रमाण मन एक त्यायो तन तन सतगुर अमरदास जिन नाम दृढ़ायो नवनिध नाम निधान रिद सिद्ध ताकि दासी सहज सरोवर मिलो पुरख भेट्यो बनाशी आदले भक्त जित लगत रहे सो गुर नाम दृढ़ायो गुर रामदास कल उचरै तय हर प्रेम पदार्थ पायो प्रेम भगत प्रवाह पीत पुबली ना हुटै सतगुर शब्द था अमें धारा रस गुटे मत माता संतोख पिता सर सहज समायो जोनी संभव्यो जगत गुर बचन त्रायो अवगत ओ गोचर अपर पार मन गुर शब्द विसायो गुर रामदास कर विचरै तैं जगत उदाहरण पायो जगत उदाहरण नव निदान भगतां पवतारन अमृत बूंद हर नाम बिशकी बिखै निवारन सहज त्रोवर फलियो ज्ञान अमृत फल लागे गुर प्रसाद पाइया धन ते जन पड़ पागे ते मुक्ते पाए सतगुर शब्द मन गुर परचा पायो गुर रामदास कर विचरै तैं शब्द निशान बजायो सहज सदा सहज शाहवान संतोख सरायचो सदा सील सना सो है गुर शब्द समाचर्यो नाम टेक संगान बो है अजोनियो पल अमर सतगुर संग निवास गुर रामदास कर उचरै तो सह सरोवर वास गुर जन को सो प्रसन्न नाम हरिदय निवास है जिन को गुर सो प्रसन्न दुख दुरंतर नास है गुर जन को सो प्रसन्न मान अभिमान निवार है जिन को गुर सो प्रसन्न शब्द लग पग दिलदार है परचो प्रमाण गुर पायो तिन सकेथ जन्म जग श्री गुरु शरण पज कल कब भुगत मुक्त सब गुरु लग सतगुर खेमा ताणिया जुगजूत समाणे अनुभव नेजा नाम टेक जित भगत अगाने गुरु नानक अंगद अमर भगत हर संघ समाणे ए राज जो गुरु रामदास तुमू रस जाने जनक सोए जन जाण्या उन मन रथ धरिया सत संतोख समाचरे अबरा सर भरिया कथ कथा अमरा पुरी जिस दे सुपावै ए जनक राज गुरु रामदास तुझ ही बन आवै सतगुर नाम एक लिव मन जपै दृढ़ तिन जन दुख पाव कहो कथ होवै जियो तारन तारन खिन मात्र जाको दृष्ट तारै शल रिंद विचारे काम क्रोध खोवै जियो जियन सबन दाता अगम ज्ञान बख्याता ऐन ध्यान तावै पलक न सोवै जियो जाको देख दृढ़ जावै नाम सुन दान पावै गुरमुख ज्ञान दुरमत मैल धोवै जियो सतगुर नाम एक लिव मन जपै दृढ़ तिन जन दुख पाव कहो कथ होवै जियो धर्म कर्म पूरे सतगुर पाई है जाकी सेवा सिद्ध साध मुन जन स्वर नाल जाचे शब्द सार एक लिव लाई है फुन जाने को तेरा अपार निरपो निरंकार कथ कथनार तुझे बजाई है परम पूले संसार छूटो जुनी संगार जम को न दंड काल गुरमत त्याई है मन प्राणी मुग्ध विचार ऐन जब धर्म कर्म पूरे सतगुर पाई है हों बल बल जाऊँ सतगुर साचे नाम पर कमन उपमा देऊँ कमन सेवा स्नेऊँ एक मुख रसना रसो जुग जोर कार फुन मन बच कर्म जान अंत दूजा न मान नाम सो पार सार दिनो गुर रिद धर नल कब पारस परस कच कंचना होए चंदना सुभाष जा सिमत अंतर जाके देख द्वारे काम क्रोध ही निवारे जी हों बल बल जाऊँ सतगुर साचे नाम पर राजयोग तख्त दियन गुर रामदास प्रथमे नानक चंग जगत भयो आनंद तारण मनुख जन कियो प्रगाश
गुर अंगद दियो निदान कथ कथा ज्ञान पंच भूत बस कीने जमतना त्रास गुर अमर गुरु से सत कलयुग राखी पत अगन देखत गत चरण कमल जास सब विद मान्यो मन तब ही भयो प्रसन्न राग योग तक दियन गुर रामदास रड जिसे धार्यो धर धर व्योम अर पवन ते नीर सर अवर अनल अनाद कियो सस रिख निस सूर दिन सहल तरु फल फुल दियो सुर नर सब समुंदर के धार्यो त्रिपवन जास सोई एक नाम हर नाम सत पायो गुर अमर प्रकाश कचों कंचन भयो शब्द गुर सरमणे सुनियो बिखते अमृत होयो नाम सतगुर मुख पण्यो लोहो होयो लाल नदर सतगुर जा धारै पाण मन करै ज्ञान गुर कहो विचारै काठों श्री खंड सतगुर कियो दुख दृद तिन के गए सतगुरु चरण जन पर श्यासे पश प्रेत सुर नर पै जाम गुरु है वल तने क्या गर्व दिजै जाम गुरु है वल अख माहे क्या किजै जाम गुरु है वल ज्ञान अर ध्यान आनंद पर जाम गुरु है वल शब्द साखी सो सचै घर जो गुरु गुरु एनस जपै दास पट बेनत कहे जो गुरु नाम रिद में धरै सो जन मरण दूं थे रहै गुरबिन घोर अंधार गुरु बिन समझ ना आवै गुरबिन सुरत न सिद्ध गुरु बिन मुक्त न पावै गुर कर सच विचार गुरु कर रे मन मेरे गुर कर शब्द सुपन अगन कटें सब तेरे गुर नैन बैन गुर गुर करो गुरु सत कम नाल कह जिन गुरु ना देखियो ना कियो ते कथ संसार मैं गुरु गुरु गुर कर मन मेरे तारन तन समर्थ कलयुग संत समाध शब्द जिस केरे फुन दुखन नास सुखदायक सुरो जो धरतियान बसते नेरे पूरो पुरख हृदय हर सिमरत मुख देख तक जाए प्रेरे जो हार बुद्ध रिद सिद्ध चात गुरु गुरु गुर कर मन मेरे गुरु मुख देख गुरु सुख पायो हुती जो प्यास पीयूष पिवन की वंशत सिद्ध को विद मलायो पूर्ण पो मन ठौर बसो रस बासन सुनियो दैन दिशतायो गोविंद वाल गोविंदपुरी सम जलन तीर बपास बनायो गयो दुख दूर बारखन को सो गुरु मुख देख गुरु सुख पायो समर्थ गुरु सिर हथ धरियो गुर कीनी कृपा हर नाम दियो जिस देख चरण अगन हरियो निस्बासर एक समान ध्यान सो नाम सुने सुत भान डरियो पान दास स्वास जगत गुरु के पारस पेट परस करियो रामदास गुरु हर सत कियो समर्थ गुरु सिर हथ धरियो अब राखो दास पाठ की लाज जैसी राखी लाज भगत प्रहलाद की हरनाक्ष फारे कर आज फुन द्रौपदी लाज रखी हर प्रभ जी शींत बस्तर दीन बोसाज सुदामा अपना ते राख्या गणका पट पूरे ते काज श्री सतगुर सो प्रसन्न कल जग होए राखो दास पाठ की लाज चोदना गुरु गुर गुरु गुर गुरु जप प्राणियों शब्द हर हर जपै नाम नाम निध अपै रसन ऐन रसै सत कर जानियो फुन प्रेम रंग पाइया गुरमुखे त्याया अन मार्ग तजो भजो हर ज्ञानियो बचन गुर रिद तरो पंच भू बस करो जन्म करो उधरो द्वार हर मानियो जो ता सब सुख इत तो तुम बंछबो गुरु गुर गुरु गुर गुरु जप प्राणियो गुरु गौर गुरु गौर गुरु जप सत कर अगम गुण जान निदान हर मंत्रो ध्यान ऐनस करो बचन गुरु दिले तार फुन गुरु जल बिमल अथा मज्जन करो संत गुर सिख तरो नाम सच रंग सर सदा निर्वैर निरंकार निर्भो जपै प्रेम गुर शब्द रस कर दृढ़ भगत हर मुग्ध मन भ्रम तजो नाम गुरमुख भजो गुरु गौर गुरु गौर गुरु जप सत कर गुरु गौर गौर करो गुरु हर पाईऐ उदत गुर गैर गंभीर बेअंत हर नाम नागहीर मन मिलत लिव लाइए फुन गुरु परमल सार्थ कत कंचन परस मै दुरमत हिरत शब्द गुर त्याई अमृत प्रवास शुरकंत सत द्वार जिस ज्ञान गुर बिमल सर संत सिख नाइए नाम निर्वाण निदान हर उर तरो गुरु गौर गौर करो गुरु हर पाईऐ गुरु गौर गुरु गौर गुरु जप मन रे जाकी सेव शिव सिद्ध साधक सुर असर गण तरें तेतीस गुर बचन सुन कन रे फुन तरें ते संत हित भगत गुर गुर तर करें तरयो प्रहलाद गुर मिलत मुन जन रे तरें नारदास सनकाद हर गुरमुखै तरें एक नाम लग तजो रस अन रे दास बेनत कहे नाम गुरमुख लहे गुरु गौर गुरु गौर गुरु जप मन रे श्री गुरु साहेब सब उपर करी कृपा सतजुग जंतु पर श्री प्रहलाद भगत उदरी अंग हस्त कमल माथे पर तरी अंग लख रूप जी लख्या न जाई साधक सिद्ध सगल शरणाई गुर के बचन सत जी धारो मानस जन्म दे निस्तारो गुर जहाज खेवट गुरु गुर बिन तरिया न कोय गुर प्रसाद प्रा पाईए गुर बिन मुक्त न होए गुरु नानक निकट बसै बनवारी तन लैणा थाप जो जग धारी लैणे पंथ धर्म का किया अमरदास भले को दिया तेन श्री राम दास सोडी थिर थप्यो हर का नाम अखय निध अप्यो अप्यो हर नाम अखय निध चौं जो गुर सेवा कर फल नहीं
ਬੰਦੇ ਜੋ ਚਰਨ ਛਰਨ ਸੁਖ ਪਾਵੇ ਪਰਮਾਨੰਦ ਗੁਰਮੁਖ ਕਈ ਅੰਗ ਪ੍ਰਤੱਖ ਦੇ ਪਾਰ ਬ੍ਰਹਮ ਸਵਾਮੀ ਆਦਿ ਰੂਪ ਪੋਖਣ ਭਰਨੰਗ ਸਤਿਗੁਰ ਗੁਰਸੇਵਕ ਲੱਖ ਜਾਖੀ ਸ਼੍ਰੀ ਰਾਮਦਾਸ ਤਾਰਨ ਤਰਨ ਜੇ ਅੰਮ੍ਰਿਤ ਬਚਨ ਪਾਣੀ ਸਾਧੂ ਜਨ ਜਪੇ ਕਰ ਵੇਚੇ ਤਚਾਓ ਆਨੰਦ ਰਿਤ ਮੰਗਲ ਗੁਰਦਰਸ਼ਨ ਸਫਲ ਸੰਸਾਰ ਸੰਸਾਰ ਸਫਲ ਗੰਗਾ ਗੁਰਦਰਸ਼ਨ ਪਰਸਨ ਪਰਮ ਪਵਿੱਤਰ ਗਤੇ ਜੀਤੇ ਜਮ ਲੋਕ ਪਤ ਜੇ ਪ੍ਰਾਣੀ ਹਰ ਜਨ ਸ਼ਿਵ ਗੁਰ ਗਿਆਨ ਰਤੇ ਰਘੁਬੰਸ਼ ਤਿਲਕ ਸੁੰਦਰ ਦਸ਼ਰਤ ਕਰ ਮੁਣ ਬੰਛੇ ਜਾ ਕੇ ਸ਼ਰਨ ਸਤਿਗੁਰ ਗੁਰਸੇਵ ਅੱਲਾ ਕਰ ਜਾ ਕੇ ਸ਼੍ਰੀ ਰਾਮਦਾਸ ਤਾਰਨ ਤਰਨ ਸੰਸਾਰ ਅਗਮ ਸਾਗਰ ਤੁਲਾ ਹਰ ਨਾਮ ਗੁਰੂ ਮੁਖ ਪਾਇਆ ਜਗ ਜਨਮ ਮਰਨ ਭੰਗਾ ਏ ਆਈ ਹੀ ਹੈ ਪ੍ਰਤੀਤ ਪ੍ਰਤੀਤ ਹੀ ਆਈ ਜਨ ਜਨ ਕੇ ਤਨ ਕੋ ਪਦਵੀ ਉੱਚ ਪਈ ਤਜ ਮਾਇਆ ਮੋਹ ਲੋਹ ਵਰ ਲਾਲਚ ਕਾਮ ਕ੍ਰੋਧ ਕੀ ਬ੍ਰਿਥਾ ਗਈ ਅਵਲੋਕਿਆ ਬ੍ਰਹਮ ਪਰਮ ਸਭ ਛੁਟਕਿਆ ਦਿਨ ਦ੍ਰਿਸ਼ਟ ਕਾਰਨ ਕਰਨ ਸਤਿਗੁਰ ਗੁਰਸੇਵਾ ਲਾਗਤ ਜਾਖੀ ਸ਼੍ਰੀ ਰਾਮਦਾਸ ਤਾਰਨ ਤਰਨ ਪ੍ਰਤਾਪ ਸਦਾ ਗੁਰ ਕਾ ਘੜ ਘੜ ਪ੍ਰਗਾਸ਼ ਭਇਆ ਜਸ ਜਨ ਕਾ ਇੱਕ ਪੜ੍ਹੇ ਸੁਣੇ ਗਾਵੇਂ ਪ੍ਰਭਾਤੈ ਕਰੇ ਇਸ਼ਨਾਨ ਇਸ਼ਨਾਨ ਕਰੇ ਪ੍ਰਭਾਤ ਸੁਧ ਮਨ ਗੁਰ ਪੂਜਾ ਵਿਦ ਸਹਿਤ ਕਰਨ ਕੰਚਨ ਤਨ ਹੋਏ ਪਰਸ ਪਾਸ ਕੋ ਜੋਤ ਸਰੂਪੀ ਧਿਆਨ ਤਰੰਗ ਜਗ ਜੀਵਨ ਜਗਨਾਥ ਜਲ ਥਲ ਮੈਂ ਰਹਿਆ ਪੂਰ ਬਹੁ ਵਿਦ ਵਰਨੰ ਸਤਿਗੁਰ ਗੁਰਸੇਵਾ ਲਾਗਤ ਜਾਖੀ ਸ਼੍ਰੀ ਰਾਮਦਾਸ ਤਾਰਨ ਤਰਨ ਜਿਨੋਂ ਬਾਤ ਨਿਸ਼ਚਿਤ ਰੂ ਜਾਣੀ ਤੇਈ ਜੀਵ ਕਾਲ ਤੇ ਬਚਾ ਤਿੰਨ ਤਰਿਓ ਸਮੁੰਦਰ ਰੁਦਰ ਖਿਨ ਇੱਕ ਮੈਂ ਜਲ ਹਰ ਬਿੰਬ ਜੁਗ ਜਗ ਰਚਾ ਕੁੰਡਲਨੀ ਸੁਰਜੀ ਸਤਸੰਗਤ ਪਰਮਾਨੰਦ ਗੁਰੂ ਮੁਖ ਮਚਾ ਸ੍ਰੀ ਗੁਰੂ ਸਾਹਿਬ ਸਭ ਉੱਪਰ ਮਨ ਬਚ ਕ੍ਰਮ ਸੇਵੀਐ ਸੱਚਾ ਵਾਹਿਗੁਰੂ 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 ਵਾਹਿ ਜੀਓ ਕਮਲ ਨੈਣ ਮਧੁਰ ਬੈਣ ਕੋਟ ਸੈਣ ਸੰਗ ਸ਼ੋਭ ਕਹਿਤ ਮਾਂ ਜਸੋ ਜਿਸੇ ਦਹੀਂ ਭਾਂਤ ਖਾਏ ਜੀਓ ਦੇਖ ਰੂਪ ਅਤਨੂਪ ਮੋ ਮਹਾਂਮਗ ਪਈ ਕਿੰਕਣੀ ਸ਼ਬਦ ਚੰਤਕਾਰ ਖੇਲ ਪਾਏ ਜੀਓ ਕਾਲ ਕਰਮ ਹੁਕਮ ਹਾਥ ਕਹੋ ਕੌਣ ਮੇਟ ਸਕੇ ਈਸ਼ ਮਮ ਗਿਆਨ ਧਿਆਨ ਤਤ ਹੀ ਚਾਹੇ ਜੀਓ ਸਤਿ ਸਾਜ ਸ਼੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ ਵਾਹਿਗੁਰੂ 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 ਵਾਹੇ ਜੀਓ ਰਾਮ ਨਾਮ ਪਰਮ ਧਾਮ ਸੁਧ ਬੁੱਧ ਨਿਰੀਕਾਰ ਬੇਸ਼ੁਮਾਰ ਸਰਬਰ ਕੋ ਕਾਹੇ ਜੀਓ ਸੁਥਰ ਚਿੱਤ ਭਗਤ ਹੇਤ ਭੇਖ ਧਰਿਓ ਹਰਨਾਕਸ਼ ਹਰਿਓ ਨਖ ਬਦਾਰ ਜੀਓ ਸੰਖ ਚਕਰ ਗਦਾ ਪਦਮ ਆਪ ਆਪ ਕੀਓ ਸਦਮ ਪਰਮ ਪਰ ਪਾਰ ਬ੍ਰਹਮ ਲਖੇ ਕੌਣ ਤਾਹੇ ਜੀਓ ਸਤਿ ਸਾਜ ਸ਼੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ ਵਾਹਿਗੁਰੂ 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 ਵਾਹਿ ਜੀਓ ਪੀਤ ਬਸਨ ਕੁੰਦ ਦਸਨ ਪ੍ਰਿਆ ਸਹਿਤ ਕੰਠ ਮਾਲ ਮੁਕਤ ਸ਼ੀਸ਼ ਮੋਰ ਪੰਖ ਚਾਹੇ ਜੀਓ ਬੇਬਜੀਰ ਵੱਡੇ ਤੀਰ ਧਰਮਾਂਗ ਲੱਖ ਗਮ ਖੇਲ ਕੀਆ ਆਪਣਾ ਅਸ਼ਾਹ ਜੀਓ ਕਥ ਕਥਾ ਕਥੀ ਨਾ ਜਾਏ ਤੀਨ ਲੋਕ ਰਿਹਾ ਸਮਾਏ ਸੁਤੇ ਸਿੱਧ ਰੂਪ ਤਰਿਓ ਸ਼ਾਹਨ ਕੈ ਸ਼ਾਹ ਜੀਓ ਸਤਿ ਸਾਜ ਸ਼੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਵਾਹਿਗੁਰੂ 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 ਵਾਹਿ ਜੀਓ ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ ਬਲੇ ਸ਼ਨ ਸਬਲ ਮਲ ਪਾਤ ਫਲਨ ਕਾਣਕ ਵਰ ਨੇਕ ਲੰਕ ਬਜੀ ਡੰਕ ਚੜੂ ਦਲ ਰਵਿੰਦ ਜੀਓ ਰਾਮ ਰਮਨ ਦੁੱਤ ਦਮਨ ਸਕਲ ਭਵਨ ਕੁਸ਼ਲ ਕਰਨ ਸਰਭੂਤ ਆਪ ਹੀ ਦੇਵਾ ਦੇ ਸਹਿਸ ਮੁਖ ਫਿਰੰਦ ਜੀਓ ਜਰਮ ਕਰਮ ਮੱਛ ਕੱਛ ਹੂ ਬਰਾ ਜਮਣਾ ਕੇ ਕੂਲ ਖੇਲ ਖੇਲੋ ਜਿਨ ਗਿੰਦ ਜੀਓ ਨਾਮ ਸਾਰ ਹੀਏ ਧਾਰ ਤਾਜ ਵਿਕਾਰ ਮਣ ਗਿਆਂਦ ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ ਗੁਰ ਕਹਿਆ ਮਾਂ ਨਿਜ ਨਿਧਾਨ ਸਚ ਜਾਨ ਮੰਤਰੇ ਨਿਸਬਸ ਹੋਏ ਕਲਿਆਨ ਲਹੇ ਪਰਮ ਗਤ ਜੀਓ ਕਾਮ ਕ੍ਰੋਧ ਲੋਹ ਮੋਹ ਜਨ ਜਨ ਸੰਸ਼ਾਰਤ ਹੋ ਹੋਮੇ ਕਾ ਫੰਧ ਕਾਠ ਸਾਧ ਸੰਗ ਰਤ ਜੀਓ ਦੇਹ ਗ੍ਰਹਿ ਤ੍ਰੇ ਸੁਨੇ ਚਿੱਤ ਬਿਲਾਸ ਜਾਗਤੇ ਚਰਨ ਕਮਲ ਸਦਾ ਸ਼ਿਵ ਦ੍ਰਿੜਤਾ ਕਰ ਮਤ ਜੀਓ ਨਾਮ ਸਾਰ ਹੀਏ ਧਰ ਤਾਜ ਵਿਕਾਰ ਮਨ ਗਿਆਨ ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ ਨਿਰੰਕਾਰ ਪ੍ਰਭ ਸਦਾ ਸਲਾਮਤ ਕਹਿ ਨਾ ਸਕੈ ਕੋ ਤੂੰ ਕਦ ਕਾ ਬਰਮਾ ਬਿਸ਼ਨ ਸਿਰੇ ਤੈ ਅਗੰਤ ਤਿਨ ਕੋ ਮੋਹ ਪਿਆ ਮਨ ਮਦਕਾ ਚਬਰਾਸੀ ਲਖ ਜੋਨ ਪਾਈ ਰਜਕ ਦਿਆ ਸਭੂ ਕੋ ਤਦ ਕਾ ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ ਵਾਹ ਵਾਹ ਕਾ ਵੱਡਾ ਤਮਾਸ਼ਾ ਆਪੇ ਹੱਸੈ ਆਪ ਹੀ ਚਤਵੈ ਆਪੇ ਚੰਦ ਸੂਰ ਪ੍ਰਗਾਸ਼ਾ ਆਪੇ ਜਲ ਆਪੇ ਥਲ ਥੰਮਣ ਆਪੇ ਕੀਆ ਘੜ ਘੜ ਬਾਸਾ ਆਪੇ ਨਰ ਆਪੇ ਫੁਨਾਰੀ ਆਪੇ ਸਾਰ ਆਪ ਹੀ ਪਾਸਾ ਗੁਰਮੁਖ ਸੰਗ ਸਵੈ ਵਿਚਾਰੋ ਵਾਹ ਵਾਹ ਕਾ ਵੱਡਾ ਤਮਾਸ਼ਾ ਕੀਆ ਖੇਲ ਮੜ ਮੇਲ ਤਮਾਸ਼ਾ ਵਾਹਿਗੁਰੂ ਤੇਰੀ ਸਭ ਰਚਨਾ ਤੂੰ ਜਲ ਥਲ ਗਗਨ ਪਿਆਲ ਪੂਰ ਰਹਿ ਅੰਮ੍ਰਿਤ ਮਿੱਠੇ ਜਾ ਕੇ ਬਚਨਾ ਮਾਨੇ ਬਰਮਾਦ ਗੁਰਦਰਾਜ ਅਕਾਲ ਕਾ ਕਾਲ ਨਿਰੰਜਨ ਜਚਨਾ ਗੁਰਪ੍ਰਸਾਦ ਪਾਈਏ ਪਰਮਾਤ ਸਤ ਸੰਗ ਸੇਤੀ ਮਨ ਖਚਨਾ ਕੀਆ ਖੇਲ ਬੜ ਮੇਲ ਤਮਾਸ਼ਾ ਵਾਹਿਗੁਰੂ ਤੇਰੀ ਸਭ ਰਚਨਾ ਅਗਾਮਾ ਅਨੰਤ ਅਨਾਦ ਆ ਜਿਸ ਕੋਈ ਨਾ ਜਾਣੇ ਸਿਵ ਬਰੰਜ ਤਰ ਧਿਆਨ ਤੇ ਜਿਸ ਵੇਦ ਬਖਾਣੇ ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ ਭੰਜਨ ਗੰਢ ਸਮਥ ਤਰਨ ਤਾਨ ਪ੍ਰਭ ਸੋਈ ਨਾਨਾ ਪ੍ਰਕਾਰ ਜਨ ਜਾਕੀਓ ਜਨ ਮਥਰਾ ਰਸਨਾ ਰਸਾਏ ਸ੍ਰੀ ਸਤਨਾਮ ਕਰਤਾ ਪੁਰਖ ਗੁਰੂ ਰਾਮਦਾਸ ਚਿੱਤੇ ਬਸਾਏ ਗੁਰੂ ਸਮਰੱਥ ਕਹਿ ਕਰੀਆ ਤ੍ਰ ਬੁੱਧ ਸਮਤ ਸਮਾਰਨ ਕਹੋ ਫੁਨ ਤਰਮ ਤੁਜਾ ਫੈਰੰਤ ਸਦਾ ਅਗ ਪੁੰਜ ਤਰੰਗ ਨਿਵਾਰਨ ਕਹੋ
मथुरा जन जान कई जी सास और कछु न बचार न कहो हर नाम बोझ बड़ो कल में पाप सागर पार उतार न कहो संत तई सत्संग संग संग जते जस गावत हैं तर पंथ तर नीतर आप रहे लेवता अनथ आवत हैं मथुरा पन पाग पले उनके मन इच्छित ही फल पावत हैं रब के सोत को तिन त्रास कहाँ जो चरण गुरु चित लावत हैं निर्मल नाम सुरा पर पूर्ण शब्द तरंग प्रगट दिन आगर गैर गंभीर अथा अत बड़ सुबर सदा सब इंद्रित नागर संत मराल करें कंतुवल तिन जम त्रास मिट्यो दुख कागर काल जुग दुर्त दूर कर बेको दर्शन गुरु सगल सुख सागर जाको मन ध्यान तरे फिर तो सगल जुग काबू को पावे आत्म प्रकाश को वेद बाणी सहित ब्रंच जस गावे जाको शिव मुन गए ना तजात कमलास को जाको जोगी जति सिद्ध साधक अनेक तब जटा जूट पेह किए फिर अरदास को सो तिन सतगुर सुख पाए कृपा तारी जी नाम की बढ़ाई दई गुर रामदास को नाम लदाना ध्यान अंतरगत तेज पुंज तिव लोक प्रगाशे देख दस पटक परम भजत दुख पर हर सुख सहज बिगासे सेवक सिख सदात लोभत अल समूह जो कुसम सुबासे विद्यमान गुर आप थप्यो थिर साचो तख्त गुरु रामदास है तारियो संसार माया मदमोत अमृत नाम दियो समरथ फुन कीत वंत सदा सुख संपत रे दर सिद्ध न छोड़े साथ दान बड़ो अंत वंत महाबल सेवक दास कहो ए तथ ताहे कहा परवाह कहूँ कि जाके विशेष तरह गुर हथ तीन भवन भरपूर रहो सोई अपन सरस क्यों ना जगत कोई अपन आप ही पायो सुर नर उस अंत नहीं पायो पायो नहीं अंत सुरे असुरे नर गण गदा खुजंत फिरे अविनाशी अचलो जोनी संभो प्रखोतम अपार परे कर्ण कान समरथ सरा सोई सर्व जी मन त्यायो श्री गुरु रामदास जयो जय जग मैं तय हर परम पद पायो सतगुर नानक भगत करी एक मन तन मन तन गोविंद दियो अंगद अनंत मूर्त निज धारी अगम ज्ञान रस रस्यो हियो गुर अमरदास करतार कियो बस वाह वाह कर त्यायो श्री गुरु रामदास जयो जय जग मैं तय हर परम पद पायो नाथ रूप प्रकाश दामा पो भगत हर के जुगन जमरीक जय देव त्रिलोचन नामा अमर कबीर भणंग तिन को पयो तिन को अवतार पयो कल्पेंत्र जस जग त्रिपाशायो श्री गुरु रामदास जयो जय जग मैं तय हर परम पद पायो मनसा कर सिमरन तुझे नर काम क्रोध मिट्यो जो तिनंग बाचा कर सिमरन तुझे तिन दुख दरिद्र मिट्यो जो खिनंग कर्म कर तो दर्श परस पार सर बल पर जस गायो श्री गुरु रामदास जयो जय जग मैं तय हर परम पद पायो जे सतगुर सिमरंत नैन के तिमर मिटे खिन जे सतगुर सिमरंत हृदय हर नाम दिनों दिन जे सतगुर सिमरंत जी की तप्त मिटावे जे सतगुर सिमरंत रिद सिद्ध नाम निध पावे सोई रामदास गुर बल भण मिल संग तन तन करो जे सतगुर लग प्रभ पाईए सो सतगुर सिमरो नरो जिन शब्द कमाए परम पद पायो सेवा करत न छोड्यो पास ताते गौहर ज्ञान प्रगट उजियारो दुख दरिद्र अंधियार को नाश कब कीर्त जो संत चरण मुड़ लागे तिन काम करो जम को नहीं त्रास जिव अंगद अंग संग नानक गुर तिव गुर अमरदास कह गुर रामदास जिन सतगुर से पदार्थ पायो निस्वासर हर चरण निवास तांते संगत सघन पाए पो माने तुम लिया अगर प्रगट सुभास त्रू प्रहलाद कबीर त्रिलोचन नाम लैत उपजो जो प्रगास जे पिख तथ होय रहस मन सोई संत सार गुरु रामदास नानक नाम निरंजन जान्यो किन्नी भगत प्रेम ले विलाई तांते अंग दंग संग पयो शायर तिन शब्द सुरत किन्नी वरखाई गुर अमरदास की कथ कथा है एक जी कही न जाई सोडी श्रेष्ठ सकल तारन को अब गुर रामदास को मिली बढ़ाई हम अवगुण परे एक गुण नाही अमृत शाड़ बिखे बेखाई माया मोह परम पै भूले सुतारा सु प्रीत लगाई एक उत्तम पंथ सुनयो गुर संग ते मरंत जम त्रास मिटाई एक अरदास पाठ कीत के गुर रामदास राखो शरण आई मोह मल बवस कियो काम गए केस पिछाड़ियो क्रोध खंड प्रचंड लोभ अपमान से उचाड़ियो जन्म काल कर जोड़ हुक्म जो होए सो मन्नै पर सागर बंध्यो सिख तारे सो प्रसन्न है सिर आतप सचो ताकत जोग भोग संयुक्त बाल गुर रामदास सच सल भन तू टल राज भग दल तू सतगुर चौं जुगी आप आपे परमेश्वर सुर नर साधक सिद्ध सिख समंत तुर तुर आज जगाद अनाद करा धारी तय लोए अगम निगम दरन जरा जमे अरोए गुर अमरदास थे थप्यो परगामी तारन तारन अग अंतक बदे न सल कव गुर रामदास तेरी शरण सवैये महले पंजवें के एक ओंकार सत गुर प्रसाद सिमरन सोई पुरख चल अवनासी जय सिमर दुरमत मल नासी सतगुर चरण कमल रिध धारंग गुर अर्जुन गुण सहज विचारंग
ਗੁਰੂ ਰਾਮਦਾਸ ਘਰ ਕੀਓ ਪ੍ਰਗਾਸਾ ਸਗਲ ਮਨੋਥ ਪੂਰੀ ਆਸਾ ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ ਕਲ ਜੋੜ ਕਰ ਸਜਸ ਵਖਾਣਿਓ ਪਗ ਜੋਗ ਕਉ ਜੈਤਵਾਰ ਹਰ ਜਨ ਕਉ ਪਾਇਓ ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਇਓ ਗੁਰ ਨਾਨਕ ਅੰਗਦ ਅੰਮ੍ਰਿਤ ਲਾਗ ਉੱਤਮ ਪਦ ਪਾਇਓ ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ ਬੜ ਭਾਗੀ ਉਨ ਮਾਨਿਓ ਰਿਤ ਸ਼ਬਦ ਵਸਾਇਓ ਮਨ ਮਾਨਕ ਸੰਤੋਖਿਓ ਗੁਰ ਨਾਮ ਦ੍ਰਿੜਾਇਓ ਅਗਮ ਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ ਗੁਰ ਅਰਜੁਨ ਕਰ ਗੁਰ ਰਾਮਦਾਸ ਅਨੁਭਵ ਠਹਿਰਾਇਓ ਜਨਕ ਰਾਜ ਵਰਤਾਇਆ ਸਤਿਯੁਗ ਆਲੀਨਾ ਗੁਰ ਸ਼ਬਦੇ ਮਨ ਮਾਨਿਆ ਭਤੀਜ ਪਤੀਨਾ ਗੁਰ ਨਾਨਕ ਸਚ ਨੀਮ ਸਾਜ ਸਤਿਗੁਰ ਸੰਗ ਦੀਨਾ ਗੁਰ ਅਰਜੁਨ ਘਰ ਗੁਰ ਰਾਮਦਾਸ ਅਪਰੰਪਰ ਬੀਨਾ ਖੇਰ ਗੁੜੋ ਕਿਉ ਹਾ ਰਾਏ ਸੰਤੋਖ ਸਮਾਚਰਿਓ ਬਿਮਲ ਬੁੱਧ ਸਤਿਗੁਰ ਸਮਾਣੋ ਅਜੋਨੀ ਸੰਭਵਿਓ ਸੋ ਜਸ ਕਾਲ ਕਵੀਅਨ ਬਖਾਣਿਓ ਗੁਰੂ ਨਾਨਕ ਅੰਗਦ ਵਰਿਓ ਗੁਰ ਅੰਗਦ ਅਮਰ ਨਿਧਾਨ ਗੁਰ ਰਾਮਦਾਸ ਅਰਜਨ ਵਰਿਓ ਪਾਰਸ ਪਰਸ ਪਰਮਾਨ ਸਾ ਜੀਵਨ ਅਰਜੁਨ ਅਮੋਲ ਅਜੋਨੀ ਸੰਭੋ ਪੈ ਪੰਜਨ ਪਰ ਦੁੱਖ ਨਿਵਾਰ ਅਪਾਰ ਅਨੰਭੋ ਅਗੇ ਗਹਿਣ ਭ੍ਰਮ ਭ੍ਰਾਂਤ ਦੈਨ ਸ਼ੀਤਲ ਸੁਖ ਦਾਤੋ ਸੰਭੋ ਉਦਭਿਓ ਪੁਰਖ ਪੂਰਨ ਵਧਾਤੋ ਨਾਨਕ ਆਦਿ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ ਧੰਨ ਧੰਨ ਗੁਰੂ ਰਾਮਦਾਸ ਗੁਰਜਨ ਪਾਰਸ ਪਰਸ ਮਿਲਾਇਓ ਜੈ ਜੈਕਾਰ ਜਾਸ ਜਗ ਅੰਦਰ ਮੰਦਰ ਭਾਗ ਜੁਗਤ ਸ਼ਿਵ ਰਹਿਤਾ ਗੁਰ ਪੂਰਾ ਪਾਇਓ ਬਿਡ ਭਾਗੀ ਲਿਵ ਲਾਗੀ ਮੇਦਨ ਪਰ ਸਹਿਤਾ ਪੈ ਪੰਜਨ ਪਰ ਪੀਰ ਨਿਵਾਰਨ ਕਲ ਸਹਾਰ ਤੋਹੇ ਜਸ ਭਗਤਾ ਕੋਲ ਸੋਢੀ ਗੁਰ ਰਾਮਦਾਸ ਤਨ ਧਰਮ ਤੁਜਾ ਅਰਜੁਨ ਹਰ ਭਗਤਾ ਧਰਮ ਧੀਰ ਗੁਰਮਤ ਗੰਭੀਰ ਪਰ ਦੁੱਖ ਵਿਸਾਰਨ ਸ਼ਬਦ ਸਾਰ ਹਰ ਸਮ ਉਧਾਰ ਅਹਮੇਵ ਨਿਵਾਰਨ ਮਹਾਂਦਾਨ ਸਤਿਗੁਰ ਗਿਆਨ ਮਨ ਚਾਉ ਨ ਹੁਟੈ ਸਤਵੰਤ ਹਰ ਨਾਮ ਮੰਤਰ ਨਾਮ ਨਿਧਨਾ ਨੂੰ ਖੁੱਟੈ ਗੁਰ ਰਾਮਦਾਸ ਤਨ ਸਰਮੈ ਸਹਿ ਚੰਦੋਵਾ ਤਾਣਿਓ ਗੁਰੂ ਅਰਜੁਨ ਕਲ ਚਰੈ ਤੈ ਰਾਜਯੋਗ ਰਸ ਜਾਣਿਓ ਪੈ ਨਿਰਭਉ ਮਾਣਿਓ ਲਾਖ ਮੈਂ ਲੱਖ ਲਖਾਇਓ ਅਗਮ ਗੋਚਰ ਗਤ ਗੰਭੀਰ ਸਤਿਗੁਰ ਪਰਚਾਇਓ ਗੁਰ ਪਰਚੈ ਪਰਮਾਨ ਰਾਜ ਮੈਂ ਜੋ ਕਮਾਇਓ ਤਨ ਤਨ ਗੁਰ ਧਨ ਅਭਰ ਸਰ ਸੁਭਰ ਭਰਾਇਓ ਗੁਰ ਗਮ ਪ੍ਰਮਾਣ ਅਜਰ ਜਰਿਓ ਸਰ ਸੰਤੋਖ ਸਮਾਇਓ ਗੁਰ ਅਰਜਨ ਕਲ ਉਚਰੈ ਤੈਂ ਸਹਿ ਜੋਗ ਨਿਜ ਪਾਇਓ ਆਮਿਓ ਰਸਨਾ ਬਦਨ ਬਰਦਾਤ ਅਲੱਖ ਅਪਾਰ ਗੁਰ ਸੂਰ ਸ਼ਬਦ ਹੋਮੇ ਨਿਵਾਰਿਓ ਪੰਚਾ ਰੁਣ ਦਰਿਓ ਸੁਨ ਸਹਿਜ ਨਿਜ ਕਰ ਸਹਾਰਿਓ ਹਰ ਨਾਮ ਲਾਖ ਜਗ ਉਧਰਿਓ ਸਤਿਗੁਰ ਨੇ ਵਸਾਇਓ ਗੁਰ ਅਰਜਨ ਕਲ ਉਚਰੈ ਤੈਂ ਜਨ ਕੈ ਕਲਸ ਨਿਪਾਇਓ ਸੋਠ ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੇ ਨਹੀਂ ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ ਭਾਵ ਜਲ ਸਾਇਰ ਸੇਤ ਨਾਮ ਹਰੀ ਕਾ ਬੋਇਤਾ ਤੋਂ ਸਤਿਗੁਰ ਸੁਨੇਤ ਨਾਮ ਲਾਗ ਜਗ ਉਧਰਿਓ ਜਗ ਤੋਂ ਉਧਾਰਨ ਨਾਮ ਸਤਿਗੁਰ ਤੁਠੈ ਪਾਇਓ ਅਵਨਾਏ ਅਵਰ ਸਰ ਕਾਮ ਬਰੰਤਰ ਪੂਰੀ ਪੜੀ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਤਾਂ ਤੇ ਅੰਗਦ ਪਇਓ ਤਤਸਿਉ ਤਤ ਮਿਲਾਇਓ ਅੰਗਦ ਕਿਰਪਾ ਤਾਰ ਅਮਰ ਸਤਿਗੁਰ ਥਿਰਕਿਓ ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦੀਓ ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥਰਾ ਅੰਮ੍ਰਿਤ ਮੈਨ ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜੁਨ ਭਿਖੋ ਨੈਣ ਸਤ ਰੂਪ ਸਤ ਨਾਮ ਸਤ ਸੰਤੋਖ ਧਰੇ ਹੋਰ ਆਦਿ ਪੁਰਖ ਪ੍ਰਤੱਖ ਲਿਖਿਓ ਅੱਛਰ ਮਸਤਕ ਧੁਰ ਪ੍ਰਗਟ ਜੋਤ ਜਗ ਮੈਂ ਗਏ ਤੇਜ ਭੂ ਮੰਡਲ ਛਾਇਓ ਪਾਰਸ ਪਰਸ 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 ਗੁਰਗੁਰੂ ਕਹਾਇਓ ਪਨ ਮਥਰਾ ਮੂਰਤ ਸਦਾ ਥਿਰ ਲਾਏ ਚਿਤ ਸਨਮੁਖ ਰਹੋ ਕਲਯੁਗ ਜਹਾਜ ਅਰਜਨ ਗੁਰੂ ਸਗਲ ਸਿਸ਼ਟ ਲਗ ਤਰੋ ਤੇ ਜਨ ਜਾਚੋ ਜਾਗਤਰ ਪਰ ਜਾਨਿਤ ਬਾਸ ਰਹਿਣ ਬਾਸ ਜਾਕੋ ਹਿਤ ਨਾਮ ਸਿਉ ਪਰਮਤੀਤ ਪਰਮੇਸ਼ਰ ਕੇ ਰੰਗ ਰੰਗਿਓ ਆਸ ਬਾਸਣਾ ਤੇ ਬਹਿ ਪਾਏ ਦੇਖੀਏ ਧਾਮ ਸਿਉ ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗੋ ਬਿਨ ਭਗਵੰਤ ਰਸ ਨਾਹੀਂ ਔਰੇ ਕਾਮ ਸਿਉ ਮਥੁਰਾ ਕੋ ਪ੍ਰਭ ਸਰਮੈ ਅਰਜੁਨ ਗੁਰ ਭਗਤ ਗਾਇ ਹੇਤ ਪਾਏ ਰਹੋ ਮਿਲ ਰਾਮ ਸਿਉ ਅੰਤ ਨਾ ਪਾਵ ਦੇਵ ਸਵੈ ਮੁਨ ਇੰਦਰ ਮਹਾਂ ਸ਼ਿਵ ਜੋ ਕਰੀ ਫੁਨ ਵੇਦ ਬ੍ਰੰਚ ਵਿਚਾਰ ਰਹੋ ਹਰ ਜਾਪ ਨਾ ਛਾਡਿਓ ਏਕ ਕਰੀ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸਿਸ਼ਟ ਨਿਹਾਲ ਕਰੀ ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਅਰਜਨ ਮਾਹੀ ਧਰੀ ਜਗ ਔਰ ਨਾ ਜਾਏ ਮਹਾਂ ਤਮੈ ਅਵਤਾਰ ਉਜਾਗਰ ਆਣ ਕੀਓ ਤਿਨਕੇ ਦੁੱਖ ਕੋਟਕ ਦੂਰ ਗਏ ਮਥੁਰਾ ਜਿਨ ਅੰਮ੍ਰਿਤ ਨਾਮ ਪੀਓ ਏ ਪਦ ਤੇ ਮਾਛੂ ਕਹਿ ਰੇ ਮਨ ਵੇਦ ਵੇਦ ਨਾ ਜਾਣ ਪੀਓ ਪ੍ਰਤਾਸ਼ ਲੇ ਗੁਰ ਅਰਜਨ ਕਹਿ ਹਰ ਪੂਰਨ ਬ੍ਰਹਮ ਨਿਵਾਸ ਲਿਓ ਜਬ ਲਓ ਨਹੀਂ ਭਾਗ ਲਾਰ ਉਦੈ ਤਬ ਲਓ ਭਰਮ ਤੇ ਫਿਰ ਤੇ ਬਹੁਤਾਇਓ ਕਲ ਕੋਰ ਸਮੁੰਦਰ ਮੇ ਮੂੜ ਥੇ ਕਬਹੂੰ ਮਿਟਾਏ ਨਹੀਂ ਰਹੇ ਪਛਤਾਇਓ ਤਤ ਵਿਚਾਰ ਯਹ ਮਥੁਰਾ ਜਗਤਾਰਨ ਕੋ ਅਵਤਾਰ ਬਨਾਇਓ ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ ਕਲ ਸਮੁੰਦਰ ਪੈ ਰੂਪ ਪ੍ਰਗਟ ਹਰ ਨਾਮ ਉਧਾਰਨ ਬਸੇ ਸੰਤ ਜਿਸ ਰਿਲੇ ਦੁੱਖ ਦਰਿੰਦਰ ਨਿਵਾਰਨ ਨਿਰਮਲ ਭੇਖ ਅਪਾਰ ਤਾਸ ਬਿਨ ਅਵਰ ਨਾ ਕੋਈ ਮਨ ਬਚ ਜਿਨ ਜਾਣਿਓ ਪੈ ਤੇ ਸੰਸਰ ਸੋਈ ਤਰਨ ਗਗਨ ਨਵ ਖੰਡ ਮੈਂ ਜੋਤ ਸਰੂਪੇ ਰਹੋ ਭਾਰ ਭਰ ਮਥੁਰਾ ਕਸ਼ਵੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ ਅਜੈ ਗੰਗ ਜਲ ਅਟਲ ਸਿੱਖ ਸੰਗ ਸਭ ਨਾਵੈ ਨਿਤ ਪ੍ਰਾਣ ਬਾਛੀਆਂ ਵੇਦ ਬ੍ਰਹਮਾ ਮੁਖ ਗਾਵੈ ਅਜੈ ਚਵਰ ਸਿਰ ਟੁਲੈ ਨਾਮ ਅੰਮ੍ਰਿਤ ਮੁਖ ਨੀਓ ਗੁਰ ਅਰਜਨ ਸਿਰ ਸ਼ਤਰ ਆ ਪਰਮੇਸ਼ਰ ਦੀਓ
मिल नानक अंगद अमर गौर गौर रामदास हर पै गयो हरबंस जग जा संचरियो सो कमन कहे सी गुरमोयो। देवपुरी में गयो आप परमेश्वर पायो हर सिंहासन दियो श्री गुरताएं बैठायो रहस कियो सुर देव तो जस जय जय जंपे असुर गए ते भाग पाप तिन पीतर कंपे काटे सो पाप तिन नरों के गुर रामदास जिन पायो छत्र सिंहासन पृथ्वी गुर अर्जुन को दे आयो। एक ओंकार सतनाम करता पुरख निर्भउ निर्वैर अकाल मूर्त अजूनी सहबंग गुर प्रसाद। श्लोक वारह ते वधीक महला पहला। ओ तंगी पैरी गहरी गंभीरी सस्सर सुया किव करी निवण न जाए थनी गाचे लगा गिड़बड़ी सखिए धौलरी से पी टेंदे डठ मैं मुंद न गर्भ थनी सुन मुंदे हरनाथिए गूढ़ा वैन अपार पहला बस सियान कह ता की चै वापार दोही दिचै दुर्जना मित्रा खूं जयकार जित दोही सज्जन मिल नौ मुंदे विचार तन मन दीजे सजना ऐसा है संसार ते सोने न की चीज दिसे चलन हार नानक जिन्हें अव कर बुझिया तिना बिटों कुरबान जे तू तारू पान ताहू पुछ तिड़न कल ताहू खरे सजान बन जाए नी कपरी चढ़ छखड़ ओ हार लहरी वहन लखे श्री सागर सिंह अलाए बेड़े डुबण नाहे पाओ नानक दुनिया कैसी होई साल के में तना रहो कोई पाई बंदी हेत चकाया दुनिया काल दीन गवाया है कर कह ओह करे न गल्ला पिटन सिर खोहेन नाव लैण अर कर्ण समाए नानक तिन बलहार है जाए रे मन डीग न डोलिया सीधे मार्ग ताओ पाछे बाग डरावनो आगे अगन तलाओ सहसे जीरा पारे हो माँ को अवर न टंग नान गुरमुख छुट्टिया हर प्रीतम सिंह संग बाग मरे मन मारी है जे सागो दिख्या होए आप पछाणे हर मिले बोर न मरना होए कीचड़ हाथ न बूढ़ी एका नदर निहाल नान गुरमुख उभरे गुर सरवर सच्ची पाल अगन मरे जल लोड़ लो मेन गुर निर जल नाए जन्म मरे परमाई जे ला कर्म कमाए जम जागात न लगी ज चलै सतगुर पाए नानक निर्मल अमर पद गुर हर मेले मेलाए कलर केरी छपड़ी कौआ मल मल नाए मन तन मैला अवगुणी चिंज परी गंधी आए सरवर हंस न जाण्या काक पंखी संग साग सिवसी पीता बूझो ज्ञानी रंग संत सभा जयकार कर गुरमुख कर्म कमाओ निर्मल नाम नानका गुर तीर्थ दरियाओ जन्मे का फल क्या गनी जा हर भक्त ना पाओ पैदा खादा बाद है जा मन दूजा पाओ वेखण सुनना झूठ है मुख झूठा आलाओ नानक नाम सलाह तू हो रो में आवो जाओ हैण विरले नाही कणे फैल फकड़ संसार नानक लगी तुर मरे जीवन नाही तान चोटे स्थिति जो मरे लगी सा प्रमाण जिसनों लाए तिस लगे लगी ता प्रमाण पिरम पे कामना निकलै लाया तिन सजान भांडा धोवे कौन जे कच्चा साजया धातु पांजर लाए कूड़ा पाजया भांडा आण गरास जां तिस भावसी परम जोत जागाए वाजा वापसी मनो जे अंधे कूप कहा बिरद न जाननी मन अंधे ऊंधे कंवल दिसन खरे करूप इक कह जानन कहा बुझन ते नर सुगर स्वरूप इक ना नाद ना बेद ना गी रस रस खस ना जानन इक ना सिद्ध ना बुद्ध ना अकल सर अखर का प्यो ना लहंत नानक ते नर असल खर जे बिन गुण गर्भ करंत सो ब्राह्मण जो बिंदे ब्रह्म जब तब संजम कमावे कर्म शील संतोख का रखे धर्म बंधन तोड़े होवे मुक्त सोई ब्राह्मण पूजन युक्त खत्री सो जो कर्मा का सूर पुन दान का करे शरीर खेत पछाणे बीजे दान सो खत्री दरगा प्रवान लव लोभ जे कूड़ कमावे अपना किता आपे पावे ता नथ पाए तनूर ज्यो बालन हड न बाल सिर पैरी क्या फेड़िया अंदर पी संभाल सबने कटी शौ वसै शैवन घट न कोये नानक ते सुहागनी जिना गुरमुख प्रगट होए जो तो प्रेम खेलन का चाहो सिर तली गली मेरी आओ इत मार्ग पैर तरी जाए सिर दीजे कान ना की जाए नाल किराड़ा दोस्ती कूड़े कूड़ी पाए मरना जापे मूलिया आवे किते थाए ज्ञानहीन ज्ञान पूजा अंध बरतावा भाव दूजा गुर बिन ज्ञान धर्म बिन ध्यान सच बिन साखी मूलो ना बाकी माणू कलै उठी चलै साध नाई अवेही गलै राम चुरेदार मेल वै अंतर बल अधिकार बंतर की सेना सेवी है मन तन जुज अपार सीता लै गया दय सिरो लसन मूह शराप नानक करता करनहार कर वेखे थाप थाप मन में झूरे रामचंद सीता लक्ष्मण जोग हनुमंत्र आराध्या आया कर संयोग भूला दैत न समझी तिन प्रभ किए काम नानक वे प्रवासो कीर्तन मिटी राम लाहौर शहर जहर कैर सवा पैर महला तीजा लाहौर शहर अमृत सर सेफ्ती दा कार महला पहला।
उदो साहे क्या निशानी तोट ना आवे अन्नी उदो सी करे ही बुठी कुड़ी रन्नी तम्मी सती रन्नी करे स्यापा रोमन कूड़ी कमी जो लेवे सो देवे नाई खट्टे दम सहमी पबर तू हरियावला कवला कंचन वन कह दोखड़े सड़ियों काली होई या देवरी नानक मैं तन भंग जाना पानी ना ना जय सेती मेरा संग जित डिठे तन पर फुड़ै चढ़े चवगन वन रज ना कोई जीव्या पहुँच ना चलिया कोय ज्ञानी जीवै सदा सदा सुरती ही पत होए सरफ है सदा सदा एवें गई विहाए नानक किसनु आखे बिन पुछा ही लै जाए दोष ना देव राय नो मत चले जा बुढ़ा होवै गल्लां करे कनेरियां तां अन्ने पमणा खाती टोवै पूरे का किया सब किश पूरा घट वध किश नाहीं नान गुरमुख ऐसा जाने पूरे माए समाई। श्लोक महला तीजा एक ओंकार सतगुर प्रसाद अभ्यागत ए ना आखियां जिनके मन में भरम तिनके दिते नानका तेहो जिहा धर्म अभय निरंजन परम पाता का भीखक होए तिसका भोजन नानका विरला पाए कोय होवा पंडित जोत की वेद पढ़ा मुख चार नवा खंडा में जानियां अपने चज विचार ब्राह्मण कैली कात कंजकां अनचारी का तान फिटक फिटका कोड़ बदियां सदा सदा अभमान पाहे एते जाए विसर नानका एक नाम सब बुद्धि जालियां करह तत् ज्ञान माथे जो तुर लिखिया सो मेट न सके कोय नानक जो लिखिया सो वरदा सो बूझे जिसनो नदर होए जिन्हें ना वसारिया कूड़े लालच लग तंदा माया मोनी अंतर तिश्ना अग जिन्ना वेल न तुम्बड़ी माया ठगे ठग मनमुख बन चलाइया ना मिली वग सग आप लाए भुलिया आपे मेल मलाए नानक गुरमुख छुटिया ज चल सतगुर पाए साला ही सालाना पी सच्चा साला नानक सच्चा एक दर बीबा पर हराए नानक जय जय मैं फिरों तय तय साचा सोए जय देखा तय एक है गुरमुख प्रगट होए दुख विसारन शब्द है जे मन वसाए कोए गुर कृपा ते मन वसाए कर्म प्राप्त होए नानक हों हों करते खामुए खून लख संख सतगुर मिले सोबरे साचे शब्द लंख जिन्ना सतगुर एक मन सेव्या तिन जन लागो पाए गुर शब्द हर मन वसाए माया की भुख जाए से जन निर्मल उजले जे गुरमुख नाम समाए नानक होर पातशाहियां कूड़ियां नाम रते पातशाह ज्यों पुरखे कर भगती नार है अत लोचे भगती पाए बहुत रस साल ने सवार दीव खट रस मीठे पाए त्यों बाणी भगत सलाह दे हर नामे चित लाए मन तन तन आगे राख्या सिर वेचिया गुर आगे जाए पै भगती भगत बहु लोचदे प्रभ लोचा पूर मलाए हर प्रभे प्रवाह कित खाद है तिपताए सतगुर के पाणे जो चले तिपतासे हर गुण गाए तन तन कल युग नानका जे चले सतगुर पाए सतगुरु ना सेव्यो शब्द ना रख्यो अवतार तिग तिना का जीव्या किता ए संसार गुरमति पौ मन पावै ता हर रस लगे प्यार नाव मिले तुर लिखिया जा नानक पार उतार माया मोजक भरमिया कर मुसै खबर ना होए काम क्रोध मन हिर लया मन मुखंदा लोए ज्ञान खड़ग पंचदूत सिंगारे गुरमत जागै सोए नाम रतन परगासिया मन तन निर्मल होए नाम ही नाकटे फिरे बिन नामे बैरोए नानक जो तुर करते लिखिया सो मेट न सके कोए गुरमुखा हर तन खटिया गुर कै शब्द विचार नाम पदार्थ पाया तुट भरे भंडार हर गुण बाणी उचरै अंत न पारा वार नानक सब कारण करता करै वेखै सजन हार गुरमुख अंतर सहज है मन चढ़िया दसवें आकाश तिथे ऊंग न भुख है हरमत नाम सुख वास नानक दुख सुख व्याप्त नहीं जिथे आत्म राम प्रगाश काम क्रोध का चोलड़ा सब गल आए पाए एक उपजे एक बिंस जाए हुक्मे आवे जाए जमन मरन चुकी रंग लगा दूजे पाए बंधन बंद पवाइन कारना कशु न जाए जिन को कृपा धारियन तिना सतगुर मिलिया आए सतगुर मिले उल्टी पई मर्जी वै सहि सुभाए नानक भगती रत्या हर हर नाम समाए मन मुख चंचल मत है अंतर बहुत चितराई कीता करत्या बिरथा गया कि तिल थाए न पाई पुन दान जो बीजे सर धर्म राय के जाई बिन सतगुरु जमकाल न छोड़ी दूजे पाए खुआई जो बन जाता नजर न आवी जर पहुंचे मर जाई पुत कलत मोहे तां दबेली को न सिखाई सतगुर सेवे सुख सुख सो सुख पाए नौ वसे मनाई नानक से वड्डे वड भागी जे गुरमुख नाम समाई मनमुख नाम ना चेतनी बिन नामे दुख रोए आत्मा राम ना पूजी दूजा क्यों सुख होए हमें अंतर मैला शब्द ना काढ़े धोए नानक बिन नावे मैलिया मोए जन्म पदार्थ खोए मनमुख बोले अंधले तिसमें अग्नि का वास बाणी सुरत ना बुझनी शब्द ना करें प्रगाश
ਉਹ ਨਾ ਆਪਣੇ ਅੰਦਰ ਸ਼ੁੱਧ ਨਹੀਂ ਗੁਰਬਚਨ ਨਾ ਕਰੇ ਵਿਸ਼ਵਾਸ ਗਿਆਨੀਆਂ ਅੰਦਰ ਗੁਰ ਸ਼ਬਦ ਹੈ ਨਿਤ ਹਰ ਲਿਵ ਸਦਾ ਵਿਗਾਸ ਹਰ ਗਿਆਨੀਆਂ ਕੀ ਰੱਖਦਾ ਹਾਂ ਸਦ ਬਲਹਾਰੀ ਤਾਸ ਗੁਰਮੁਖ ਜੋ ਹਰ ਸੇਮ ਦੇ ਜਾਂ ਨਾਨਕ ਤਾਂ ਕਾ ਦਾਸ ਮਾਇਆ ਭਿਅੰਗਮ ਸਰ ਪੈ ਜਾ ਘੇਰਿਆ ਵਿਖ ਮਾਏ ਵਿਖਾ ਮਾਰਨ ਹਰ ਨਾਮ ਹੈ ਗੁਰਗਰੜ ਸ਼ਬਦ ਮੁਖ ਪਾਏ ਜਿਨ ਕੋ ਪੂਰਵ ਲਿਖਿਆ ਤਿਨ ਸਤਿਗੁਰ ਮਿਲਿਆ ਆਏ ਮਿਲ ਸਤਿਗੁਰ ਨਿਰਮਲ ਹੋਇਆ ਵਿਖ ਹੋਮੇ ਗਿਆ ਬੁਲਾਏ ਗੁਰਮੁਖਾਂ ਕੇ ਮੁਖ ਉਜਰੇ ਹਰ ਦਰ ਕਾ ਸ਼ੋਭਾ ਪਾਏ ਜਾਂ ਨਾਨਕ ਸਦਾ ਕੁਰਬਾਨ ਤਿੰਨ ਜੋ ਚਾਲੇ ਸਤਿਗੁਰ ਪਾਏ ਸਤਿਗੁਰ ਪੁਰਖ ਨਿਰਵੈਰ ਹੈ ਨਿਤ ਹਿਰਦੇ ਹਰ ਲਿਵ ਲਾਏ ਨਿਰਵੈਰੇ ਨਾਲ ਵੈਰ ਚਾਹੇਦਾ ਆਪਣੇ ਘਰ ਲੁਕੀ ਲਾਏ ਅੰਤਰ ਕ੍ਰੋਧ ਅੰਕਾਰ ਹੈ ਅੰਨ ਦਿਨ ਜਲੈ ਸਦਾ ਦੁੱਖ ਪਾਏ ਕੂੜ ਬੋਲ ਬੋਲ ਨਿਤ ਭੌਂਕਦੇ ਵਿਖਾਦੇ ਦੂਜੇ ਭਾਏ ਵਿਖ ਮਾਇਆ ਕਾਰਨ ਭਰਮਦੇ ਫਿਰ ਘਰ ਘਰ ਪਤ ਗਵਾਏ ਬੇਸਵਾ ਕੇਰੇ ਪੂਤ ਜੋ ਪਿਤਾ ਨਾਮ ਤਿਸ ਜਾਏ ਹਰ ਹਰ ਨਾਮ ਨਾ ਚੇਤਨੀ ਕਰਤੇ ਆਪ ਖੁਆਏ ਹਰ ਗੁਰਮੁਖ ਕਿਰਪਾ ਧਾਰੀਆਂ ਜਨ ਵਿਛੜੇ ਆਪ ਮਿਲਾਏ ਜਨ ਨਾਨਕ ਤਿਸ ਬਲਹਾਰ ਨੇ ਜੋ ਸਤਿਗੁਰ ਲਾਗੇ ਪਾਏ ਨਾਮ ਲੱਗੇ ਸੇ ਉਬਰੇ ਬਿਣ ਨਾਵੇਂ ਜਾਂ ਪੁਰ ਜਾਏ ਨਾਨਕ ਬਿਣ ਨਾਵੇਂ ਸੁਖ ਨਹੀਂ ਆਏ ਗਏ ਪਛਤਾਏ ਚਿੰਤਾ ਤਾਵਤ ਰਹਿ ਗਏ ਤਾਂ ਮਨ ਪਇਆ ਆਨੰਦ ਗੁਰ ਪ੍ਰਸਾਦੀ ਬੁੱਝਿਆ ਸਾਧਨ ਸੁਤੀ ਨਿਚਿੰਦ ਜਿਨ ਕੋ ਪੂਰਬ ਲਿਖਿਆ ਤਿਨਾ ਭੇਟਿਆ ਗੁਰ ਗੋਬਿੰਦ ਨਾਨਕ ਸਹਿਜੇ ਮਿਲ ਰਹੇ ਹਰ ਪਾਇਆ ਪਰਮਾਨੰਦ ਸਤਿਗੁਰ ਸੇਵਨ ਆਪਣਾ ਗੁਰਸ਼ਬਦੀ ਵਿਚਾਰ ਸਤਿਗੁਰ ਕਾ ਪਾਣਾ ਮਨ ਲੈਣ ਹਰ ਨਾਮ ਰੱਖੇ ਉਰ ਧਾਰ ਇੱਥੇ ਉੱਥੇ ਮੰਨਿਆ ਹਰ ਨਾਮ ਲੱਗੇ ਵਾਪਾਰ ਗੁਰਮੁਖ ਸ਼ਬਦ ਸੰਜਾਪਦੇ ਤਿਤ ਸੱਚੇ ਦਰਬਾਰ ਸੱਚਾ ਸੌਦਾ ਖਰਚ ਸੱਚ ਅੰਤਰ ਪਿਰਮ ਪਿਆਰ ਜਮਕਾਲ ਨੇੜ ਨਾ ਆਵੀ ਆ ਬਖਸ਼ੇ ਕਰਤਾਰ ਨਾਨਕ ਨਾਮ ਰਤੇ ਸੇ ਤਨਮੰਤ ਹੈਨ ਨਿਰਧਨ ਹੋਰ ਸੰਸਾਰ ਜਨ ਕੀ ਟੇਕ ਹਰ ਨਾਮ ਹਰ ਬਿਨ ਨਾਵੇਂ ਠਬਰ ਨਾ ਠਾਉ ਗੁਰਮਤੀ ਨਾਉ ਮਨ ਵਸੈ ਸਹਿਜੇ ਸਹਿ ਸਮਾਉ ਵਡਭਾਗੀ ਨਾਮ ਧਿਆਇਆ ਐਨ ਸਲਾਗਾ ਭਾਉ ਜਾਂ ਨਾਨਕ ਮੰਗੇ ਧੂੜ ਤਿੰਨ ਹੋ ਸਦ ਕਰ ਬਾਣੇ ਜਾਉ ਲੱਖ 84 ਮੇਦਨੀ ਤਿਸ਼ਨਾ ਜਲਤੀ ਕਰੇ ਪੁਕਾਰ ਇਹ ਮੋਹ ਮਾਇਆ ਸਭ ਪਸਰਿਆ ਨਾਲ ਚੱਲੇ ਨਾ ਅੰਤੀ ਵਾਰ ਬਿਨ ਹਰ ਸ਼ਾਂਤ ਨਾ ਆਵੀ ਕਿਸਾਗੇ ਕਰੀ ਪੁਕਾਰ ਵਡਭਾਗੀ ਸਤਿਗੁਰ ਪਾਇਆ ਬੂਝਾ ਬ੍ਰਹਮ ਵਿਚਾਰ ਤਿਸ਼ਨਾ ਅਗਨ ਸਭ ਬੁਝ ਗਈ ਜਾਂ ਨਾਨਕ ਹਰ ਉਰਧਾਰ ਅਸੀਂ ਖਤੇ ਬਹੁਤ ਕਮਾਉਂਦੇ ਅੰਤ ਨਾ ਪਾਰਾ ਵਾਰ ਹਰ ਕਿਰਪਾ ਕਰਕੇ ਬਖਸ਼ ਲਿਓ ਹੋਂ ਪਾਪੀ ਵੱਡ ਗੁਣਾਗਾਰ ਹਰ ਜੀਉ ਲੇਖੈ ਵਾਰ ਨਾ ਆਵੀ ਤੂੰ ਬਖਸ਼ ਮਿਲਾਵਨ ਹਾਰ ਗੁਰ ਤੁੱਠੇ ਮਨ ਹਰ ਪ੍ਰਭ ਮੇਲਿਆ ਸਭ ਕਿਲਵ ਕੱਟ ਵਿਕਾਰ ਜਿਨ੍ਹਾਂ ਹਰ ਹਰ ਨਾਮ ਧਿਆਇਆ ਜਾਂ ਨਾਨਕ ਤਿੰਨ ਜੈਕਾਰ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਪੈ ਪਾਏ ਜਨ ਮਨ ਮੇਚਲ ਪਏ ਗੁਰਮੁਖ ਨਾਮ ਧਿਆਏ ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭਾਨਾ ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ ਮਨਮੁਖ ਨਾਮ ਨਾ ਚੇਤਿਓ ਤਿਗ ਜੀਵਨ ਤਿਗ ਵਾਸ ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਨ ਨਾ ਵਸਿਓ ਗੁਣਤਾਸ ਇਹ ਮਨ ਸ਼ਬਦ ਨਾ ਭੇਲਿਓ ਕਿਉਂ ਹੋਵੇ ਕਰ ਵਾਸ ਮਨਮੁਖੀਆਂ ਦੁਹਾਗਨੀ ਆਵਣ ਜਾਣ ਮੁਯਾਸ ਗੁਰਮੁਖ ਨਾਮ ਸੁਹਾਗਿਆ ਮਸਤਕ ਮਣੀ ਲਿਖਿਆਸ ਹਰ ਹਰ ਨਾਮ ਉਰ ਧਾਰਿਆ ਹਰ ਹਿਰਦੇ ਕਮਲ ਪ੍ਰਗਾਸ ਸਤਿਗੁਰ ਸੇਵਨ ਆਪਣਾ ਹੋ ਸਦ ਬਲਹਾਰੀ ਤਾਸ ਨਾਨਕ ਤਿੰਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ ਸ਼ਬਦ ਮਰੇ ਸੋਈ ਜਨ ਸਿਜੈ ਬਿਨ ਸ਼ਬਦੇ ਮੁਕਤ ਨਾ ਹੋਈ ਭੇ ਕਰੇ ਬੋ ਕਰਮ ਗੁੱਤੇ ਭਾਈ ਦੂਜੇ ਪਰਜ ਵਗੋਈ ਨਾਨਕ ਬਿਨ ਸਤਿਗੁਰ ਨਾਉ ਨਾ ਪਾਈ ਹੈ ਜੇ ਸੋ ਲੋਚੇ ਕੋਈ ਹਰ ਕਾ ਨਾਉ ਅਤ ਵਡ ਉੱਚਾ ਉੱਚੀ ਉੱਚਾ ਹੋਈ ਅੱਪੜ ਕੋਈ ਨਾ ਸਕੀ ਜੇ ਸੋ ਲੋਚੇ ਕੋਈ ਮੁਖ ਸੰਜਮ ਅੱਛਾ ਨਾ ਹੋਵੀ ਕਰ ਭੇਖ ਭਵੇ ਸਭ ਕੋਈ ਗੁਰ ਕੀ ਪੌੜੀ ਜਾਏ ਚੜ੍ਹੇ ਕਰਮ ਪ੍ਰਾਪਤ ਹੋਈ ਅੰਤਰ ਆਏ ਵਸੇ ਗੁਰ ਸ਼ਬਦ ਵਿਚਾਰੇ ਕੋਏ ਨਾਨਕ ਸ਼ਬਦ ਮਰੇ ਮਨ ਮਾਨੀਆ ਸਾਚੇ ਸਾਚੀ ਸੋਏ ਮਾਇਆ ਮੋਹ ਦੁੱਖ ਸਾਗਰ ਹੈ ਬਿਖ ਦੁਤਰ ਤਰਿਆ ਨਾ ਜਾਏ ਮੇਰਾ ਮੇਰਾ ਕਰਦੇ ਪਛ ਮੋਏ ਹਉਮੈ ਕਰਤ ਵਿਹਾਏ ਮਨਮੁਖਾਂ ਰਵਾਰ ਨਾ ਪਾਰ ਹੈ ਅੱਧ ਵਿੱਚ ਰਹੇ ਲਪਟਾਏ ਜੋ ਤੁਰ ਲਿਖਿਆ ਸੁਖ ਮਾਵਣਾ ਕਾਰਨਾ ਕਛੂ ਨਾ ਜਾਏ ਗੁਰਮਤੀ ਗਿਆਨ ਰਤਨ ਮਨ ਵਸੈ ਸਭ ਦੇਖਿਆ ਬ੍ਰਹਮ ਸੁਭਾਏ ਨਾਨਕ ਸਤਿਗੁਰ ਬੋਏ ਥੇ ਵਡਭਾਗੀ ਚੜ੍ਹੈ ਤੇ ਭੋਜਨ ਪਾਰ ਲੰਘਾਏ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੇ ਉਰਧਾਰ ਤਿਸ਼ਨਾ ਬੁਝੇ ਤਿਰਤ ਹੋਏ ਹਰ ਕਹਿ ਨਾਏ ਪਿਆਰ ਨਾਨਕ ਗੁਰਮੁਖ ਪਾਈਏ ਹਰ ਆਪਣੀ ਕਿਰਪਾ ਧਾਰ ਬਿਨ ਸ਼ਬਦੇ ਜਗਤ ਭਰ ਲਿਆ ਕਹਿਣਾ ਕਛੂ ਨਾ ਜਾਏ ਹਰ ਰੱਖੇ ਸੇ ਉਭਰੇ ਸ਼ਬਦ ਰਹੇ ਲਿਵ ਲਾਏ ਨਾਨਕ ਕਰਤਾ ਸਭ ਕੇ ਜਾਣਦਾ ਜਿਨ ਰੱਖੀ ਬੰਤ ਮਨਾਏ ਹੋਮ ਜਗ ਸਭ ਤੀਰਥਾਂ ਪੜ ਪੰਡਿਤ ਥੱਕੇ ਪ੍ਰਾਣ ਲਿਖ ਮਾਇਆ ਮੋਹ ਨਾ ਮਿੱਟੀ ਵਿੱਚ ਹੋਮੇ ਆਵਣ ਜਾਣ ਸਤਿਗੁਰ ਮਿਲਿਆ ਮਲ ਉਤਰੀ ਹਰ ਜਪਿਆ ਪੁਰਖ ਸੁਜਾਨ ਜਿਨ੍ਹਾਂ ਹਰ ਹਰ ਪ੍ਰਭ ਸੇਵਿਆ ਜਾਂ ਨਾਨਕ ਸਤਿ ਕੁਰਬਾਨ ਮਾਇਆ ਮੋਹ ਬਹੁ ਚਿਤ ਦੇ ਬਹੁ ਆਸਾ ਲੋਭ ਵਿਕਾਰ ਮਨਮੁਖ ਅਸਤਰ ਨਾ ਥੀਏ ਮਰ ਬਿਨ ਸਚਾਏ ਖਿਨਵਾਰ ਵਡਭਾਗ ਹੋਵੇ ਸਤਿਗੁਰ ਮਿਲੇ ਹੋਮੇ ਤਜੇ ਵਿਕਾਰ ਹਰ ਨਾਮਾ ਜਪ ਸੁਖ ਪਾਇਆ ਜਾਂ ਨਾਨਕ ਸ਼ਬਦ ਵਿਚਾਰ
ਬਿਨ ਸਤਿਗੁਰ ਭਗਤ ਨਾ ਹੋਵੀ ਨਾ ਮਨ ਲੱਗੇ ਪਿਆਰ, ਜਨ ਨਾਨਕ ਨਾਮ ਅਰਾਧਿਆ ਗੁਰ ਕਾ ਹੇਤ ਪਿਆਰ, ਲੋਭੀ ਕਾਵੇ ਸਾਹ ਨਾ ਕੀਜੇ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੇ ਤੋਹੇ ਜਿੱਥੇ ਹੱਥ ਨਾ ਪਾਏ, ਮਨ ਮੁਖ ਛੇਤੀ ਸੰਕਰੇ ਮੂੰਹ ਕਾਲਖ ਦਾਗ ਲਗਾਏ, ਮੂੰਹ ਕਾਲੇ ਤਿੰਨ ਲੋਭੀਆਂ ਜਾਸਨ ਜਨਮ ਗਵਾਏ, ਸਤ ਸੰਗਤ ਹਰ ਮੇਲ ਪ੍ਰਭ ਹਰ ਨਾਮ ਵਸੇ ਮਨ ਆਏ, ਜਨਮ ਮਰਨ ਕੀ ਮਲਕ ਉਤਰੈ ਜਨ ਨਾਨਕ ਹਰ ਗੁਣ ਗਾਏ, ਤੁਰ ਹਰ ਪ੍ਰਭ ਕਰਤੇ ਲਿਖਿਆ ਸੋ ਮੇਟਣਾ ਨਾ ਜਾਏ, ਜਿਉ ਪਿੰਡ ਸਭ ਤਿਸਦਾ ਪ੍ਰਤਪਾਲ ਕਰੇ ਹਰ ਰਾਏ, ਚੁਗਲ ਨਿੰਦਕ ਭੁੱਖੇ ਰੋਲ ਮੋਏ ਨਾਥ ਨਾ ਕਥਾਉਂ ਪਾਏ, ਬਾਹਰ ਪਖੰਡ ਸਭ ਕਰਮ ਕਰੇ ਮਨ ਹਿਰਦੇ ਕਪਟ ਕਮਾਏ, ਖੇ ਸੀਰ ਜੋ ਬੀਜਿਆ ਸੋ ਅੰਤ ਖਲੋਆ ਆਏ, ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਿਲਾਏ, ਮਨ ਆਵਣ ਜਾਣਾ ਸੁਜੀ ਨਾ ਸੁਜੈ ਦਰਬਾਰ, ਮਾਇਆ ਮੋਹ ਪਲੇਟੇ ਅੰਤਰ ਗਿਆਨ ਗੁਬਾਰ, ਤਬ ਨਾ ਸੁੱਤਾ ਜਾਗਿਆ ਸੇ ਡੰਡ ਲੱਗਾ ਬਹੁ ਭਾਰ, ਗੁਰਮੁਖਾਂ ਕਰਾਂ ਉੱਪਰ ਹਰ ਚੇਤੇ ਅਸੀਂ ਪਾਇਨ ਮੋਖ ਦੁਆਰ, ਨਾਨਕ ਆਹੋ ਉਂਦਰੇ ਸਭ ਕਟੰਬ ਤਰੇ ਪਰਵਾਰ, ਸ਼ਬਦ ਮਰੇ ਸੋ ਮੋਆ ਜਾਪੈ, ਗੁਰਪ੍ਰਸਾਦੀ ਹਰ ਅਸਤਰਾ ਪੈ, ਹਰ ਦਰਗਾਹ ਗੁਰ ਸ਼ਬਦ ਸੰਜਾਪੈ, ਬਿਨ ਸ਼ਬਦੇ ਮੋਆ ਹੈ ਸਭ ਕੋਏ, ਮਨ ਮੁਖ ਮੋਆ ਆਪਣਾ ਜਨਮ ਖੋਏ, ਹਰ ਨਾਮ ਨਾ ਚੇਤੇ ਅੰਤ ਦੁੱਖ ਰੋਏ, ਨਾਨਕ ਕਰਤਾ ਕਰੇ ਸੋ ਹੋਏ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੇ ਅੰਤਰ ਸਹਿਜ ਧਿਆਨ, ਓਏ ਸਦਾ ਆਨੰਦ ਵਿਵੇਕ ਰਹੇ ਦੁੱਖ ਸੁੱਖ ਏਕ ਸਮਾਨ, ਤਿੰਨਾਂ ਨਦਰੀ ਇੱਕੋ ਆਇਆ ਸਵਾਤਮ ਆਰਾਮ ਪਛਾਣ, ਮਨਮੁਖ ਬਾਲਕ ਬਿੰਦ ਸਮਾਨ ਹੈ ਜਿਨ੍ਹਾਂ ਅੰਤਰ ਹਰ ਸੁਰਤ ਨਾਹੀ, ਵਿੱਚ ਹਉਮੈ ਕਰਮ ਕਮਾਵਦੇ ਸਭ ਧਰਮ ਰਾਏ ਕੇ ਜਾਈ, ਗੁਰਮੁਖ ਅੱਛੇ ਨਿਰਮਲੇ ਗੁਰ ਕੇ ਸ਼ਬਦ ਸੁਭਾਏ, ਉਹਨਾਂ ਮੈਲ ਪਤੰਗ ਨਾ ਲੱਗੀ ਜੇ ਚੱਲਣ ਸਤਿਗੁਰ ਪਾਏ, ਮਨਮੁਖ ਝੂਠ ਨਾ ਉਤਰੈ ਜੇ ਸੋ ਤੋਵਣ ਪਾਏ, ਨਾਨਕ ਗੁਰਮੁਖ ਮੇਲਿਆਂ ਗੁਰ ਕੈ ਅੰਕ ਸਮਾਏ, ਬੁਰਾ ਕਰੇ ਸੋ ਕਿਹਾ ਸਿੱਝੈ ਆਪਣੇ ਰੋਹ ਆਪੇ ਹੀ ਦੱਜੈ, ਮਨਮੁਖ ਕਮਲਾ ਰਗੜੈ ਲੁੱਝੈ, ਗੁਰਮੁਖ ਹੋਏ ਤੇ ਸਭ ਕੁਛ ਸੁੱਝੈ, ਨਾਨਕ ਗੁਰਮੁਖ ਮਨਸੋਂ ਲੁੱਝੈ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵੇ ਉਹ ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂ ਨਾ ਆਖੀਆਂ ਪਸ਼ੂ ਢੋਰ ਦਾ ਵਾਰ, ਉਹਨਾਂ ਅੰਤਰ ਗਿਆਨ ਨਾ ਧਿਆਨ ਹਰ ਸੋ ਪ੍ਰੀਤ ਨਾ ਪਿਆਰ, ਮਨਮੁਖ ਮੂਹੇ ਵਿਕਾਰਵੇਂ ਮਰ ਜੰਮੇ ਮਾਰੋ ਵਾਰ, ਜੀਵਦਿਆਂ ਨੂੰ ਮਿਲੇ ਸੋ ਜੀਵਦੇ ਹਰ ਜਗ ਜੀਵਨ ਉਰਧਾਰ, ਨਾਨਕ ਗੁਰਮੁਖ ਸੋਹਣੇ ਤਿੱਤ ਸੱਚੈ ਦਰਬਾਰ, ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ, ਗੁਰਮਤੀ ਹਰ ਪਾਇਆ ਮਾਇਆ ਮੋਹ ਪ੍ਰਜਾਲ, ਹਰ ਮੰਦਰ ਬਸ ਅਨੇਕ ਹੈ ਨਵਨੇ ਨਾਮ ਸੰਭਾਲ, ਤਨ ਭਗਵੰਤੀ ਨਾਨਕਾ ਜਿਨ੍ਹਾਂ ਗੁਰਮੁਖ ਲੱਦਾ ਹਰ ਭਾਲ, ਵਡਭਾਗੀ ਗੜ ਮੰਦਰ ਖੋਜਿਆ ਹਰ ਹਿਰਦੇ ਪਾਇਆ ਨਾਲ, ਮਨਮੁਖ ਬਹਿ ਦਿਸ ਫਿਰ ਰਹੇ ਅਤਿ ਤਿਸ਼ਨਾ ਲੋਕ ਵਿਕਾਰ, ਮਾਇਆ ਮੋਹ ਨਾ ਚੁੱਕੀ ਮਰ ਜੰਮੇ ਵਾਰੋ ਵਾਰ, ਸਤਿਗੁਰ ਸੇਵ ਸੁਖ ਪਾਇਆ ਅਤਿ ਤਿਸ਼ਨਾ ਤਜ ਵਿਕਾਰ, ਜਨਮ ਮਰਨ ਕਰ ਦੁਖਿਆ ਜਨ ਨਾਨਕ ਸ਼ਬਦ ਵਿਚਾਰ, ਹਰ ਹਰ ਨਾਮ ਧਿਆਏ ਮਨ ਹਰ ਦਰਗਾਹ ਪਾਵੇਂ ਮਾਨ, ਕੇਲਵਕ ਪਾਪ ਸਭ ਕੱਟੀਆਂ ਹੋਮੇ ਚੁੱਕੇ ਗੁਮਾਨ, ਗੁਰਮੁਖ ਕਮਲ ਵਿਗਸਿਆ ਸਭ ਆਤਮ ਬ੍ਰਹਮ ਪਛਾਣ, ਹਰ ਹਰ ਕਿਰਪਾ ਧਾਰ ਪ੍ਰਭ ਜਾਂ ਨਾਨਕ ਜਪ ਹਰ ਨਾਮ, ਧਨਾਸੀ ਧਨਵੰਤੀ ਜਾਣੀਏ ਭਾਈ ਜਾਂ ਸਤਿਗੁਰ ਕੀ ਕਾਰ ਕਮਾਏ, ਤਨ ਮਨ ਸੌਂਪੇ ਜੀ ਸੋ ਪਾਈ ਲਾਏ ਹੁਕਮ ਫਰਾਓ, ਜੈ ਬੈਸਾਵੇਂ ਬੈਸੈ ਭਾਈ ਜੈ ਭੇਜੇ ਤੈ ਜਾਉ, ਏਵੜ ਤਨ ਹੋਰ ਕੋ ਨਹੀਂ ਪਾਈ ਜੇਵੜ ਸੱਚਾ ਨਾਉ, ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੇ ਸੰਗ ਰਹਾਉ, ਪਹਿਨਣ ਗੁਣ ਚੰਗਿਆਈਆਂ ਭਾਈ, ਆਪਣੀ ਪਤ ਕੇ ਸਾਲਾ ਭੇ ਖਾਏ, ਤਿਸਕਾ ਕਿਆ ਸਾਲਾਈ ਹੈ ਭਾਈ ਦਰਸ਼ਨ ਕੋ ਬਲ ਜਾਏ, ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰ ਮਿਲੇ ਤਾਂ ਪਾਏ, ਇੱਕ ਹੁਕਮ ਮਨ ਨਾ ਜਾਣਨੀ ਭਾਈ, ਦੂਜੇ ਭਾਏ ਫਰਾਏ, ਸੰਗਤ ਧੋਈ ਨਾ ਮਿਲੇ ਭਾਈ, ਬੈਸਣ ਮਿਲੇ ਨਾ ਥਾਉ, ਨਾਨਕ ਹੁਕਮ ਤਿੰਨਾ ਮਨਾਏ ਸੀ ਭਾਈ, ਜਿਨ੍ਹਾਂ ਤੁਰੇ ਕਮਾਇਆ ਨਾਉ, ਤਿੰਨ ਵਿੱਟੋਂ ਹੋਂ ਵਾਰਿਆ ਭਾਈ, ਤਿੰਨ ਕੋ ਸਦ ਬਲਹਾਰੇ ਜਾਉ, ਸੇ ਦਾੜੀਆਂ ਸੱਚੀਆਂ ਜੇ ਗੁਰਚਾਨੀ ਲਗਨ, ਅਣਦਿਨ ਸੇਵਨ ਗੁਰ ਆਪਣਾ ਅਣਦਿਨ ਨੰਦ ਰਹਨ, ਨਾਨਕ ਸੇ ਮੂੰਹ ਸੋਹਣੇ ਸੱਚੇ ਦਰਦ ਸਨ, ਮੁੱਖ ਸੱਚੇ ਸੱਚ ਦਾੜੀਆਂ ਸੱਚ ਬੋਲੇ ਸੱਚ ਕਮਾਏ, ਸੱਚਾ ਸ਼ਬਦ ਮਨ ਵਸਿਆ ਸਤਿਗੁਰ ਮਾਏ ਸਮਾਏ, ਸੱਚੀ ਰਾਸੀ ਸੱਚ ਤਨ ਉੱਤਮ ਪਦਵੀ ਪਾਏ, ਨਾ ਸੱਚ ਸੁਣੇ ਸੱਚ ਮਨ ਲੈਣ ਸੱਚੀ ਕਾਰ ਕਮਾਏ, ਸੱਚੀ ਦਰਗਾਹ ਬੈਸਣਾ ਸੱਚੇ ਮਾਏ ਸਮਾਏ, ਨਾਨਕ ਬਿਨ ਸਤਿਗੁਰ ਸੱਚ ਨਾ ਪਾਈਐ ਮਨਮੁਖ ਭੁੱਲੇ ਜਾਏ, ਬਾਬੀਹਾ ਪ੍ਰਯੋਗ ਪ੍ਰਯੋਗ ਕਰੇ ਜਲ ਨਿਧ ਪ੍ਰੇਮ ਪਿਆਰ, ਗੁਰ ਮਿਲੇ ਸੀਤਲ ਜਲ ਪਾਇਆ ਸਭ ਦੁੱਖ ਨਿਵਾਰਨ ਹਾਰ, ਤਿਸ ਚੁੱਕੈ ਸਹਿਜ ਰੂਪ ਜੈ ਚੁੱਕੈ ਕੂਕ ਪੁਕਾਰ, ਨਾਨਕ ਗੁਰਮੁਖ ਸ਼ਾਂਤ ਹੋਏ ਨਾਮ ਰੱਖੋ ਉਰਧਾਰ, ਬਾਬੀਹਾ ਤੂੰ ਸੱਚ ਹੋ ਸੱਚੇ ਸੌਲੇ ਮਿਲਾਏ, ਬੋਲਿਆ ਤੇਰਾ ਥਾਏ ਪਵੇ ਗੁਰਮੁਖ ਹੋਏ ਅਲਾਏ, ਸ਼ਬਦ ਚੀਨ ਤੇ ਖੁਤਰੈ ਮਨ ਲਹਿ ਰਜਾਏ, ਚਾਰੇ ਕੁੰਡਾਂ ਝੋਕ ਵਰਸਦਾ ਬੂੰਦ ਪਵੇ ਸਹਿਜ ਸੁਭਾਏ, ਜਲ ਹੀ ਤੇ ਸਭ ਉਪਜੈ ਬਿਨ ਜਲ ਪਿਆਸ ਨਾ ਜਾਏ, ਨਾਨਕ ਹਰ ਜਲ ਜਿਨ ਪੀਆ ਤਿਸ ਭੂਖ ਨਾ ਲਾਗੇ ਆਏ, ਬਾਬੀਆ ਤੂੰ ਸਹਿਜ ਬੋਲ ਸੱਚੇ ਸ਼ਬਦ ਸੁਭਾਏ, ਸਭ ਕਿਛ ਤੇਰੇ ਨਾਲ ਹੈ ਸਤਿਗੁਰ ਦੀਆ ਦਿਖਾਏ, ਆਪ ਪਛਾਣੇ ਪੀਤਮ ਮਿਲੇ ਉੱਠਾ ਸ਼ੈਂਬਰ ਲਾਏ, ਚਿਮ ਚਿਮ ਅੰਮ੍ਰਿਤ ਵਰਸਦਾ ਤਿਸ਼ਨਾ ਭੁੱਖ ਸਭ ਜਾਏ, ਕੂਕ ਪੁਕਾਰ ਨਾ ਹੋਵੀ ਜੋਤੀ ਜੋਤ ਮਿਲਾਏ, ਨਾਨਕ ਸੁਖ ਸਵਨ ਸੁਹਾਗਨੀ ਸੱਚੇ ਨਾਮ ਸਮਾਏ, ਤੁਰੋਂ ਖਸਮ ਭੇਜਿਆ ਸੱਚੇ ਹੁਕਮ ਬਿਠਾਏ, ਇੰਦ ਵਰਸੇ ਦਇਆ ਕਰ ਗੂੜੀ ਸ਼ੈਬਰ ਲਾਏ, ਬੰਬੀਹੇ ਤਨ ਮਨ ਸੁਖ ਹੋਏ ਜਾਂ ਤਤ ਮੂੰਹ ਮੋਹ ਪਾਏ, ਅੰਤਨ ਬਹੁਤਾ ਉਪਜੇ ਧਰਤੀ ਸ਼ੋਭਾ ਪਾਏ, ਆਂਦਨ ਲੋਕ ਭਗਤ ਕਰੇ ਗੁਰ ਕੈ ਸ਼ਬਦ ਸੁਣਾਏ, ਆਪੇ ਸੱਚਾ ਬਖਸ਼ ਲਾਏ ਕਰ ਕਿਰਪਾ ਕਰੇ ਲਜਾਏ,
हर गुण गावो कामनी सच्चे शब्द समाए पैका सह श्रृंगार करो सच रहो लिवनाए नानक नामो मन वसै हर दर का लेदाए बीहा सगली धरती जे फिरे उचने आकाश सतगुर मिलया जल पाईया चुके भूख प्यास जियो पिण सब तिस्का सब किस तिस्का पास बिन बोलिया सब किस जानदा किस आगे खींचे अरदास नानक कट एको वरदा शब्द करे प्रगाश नानक तिसे बसंता जे सतगुर सेव समाए हर मुठा मन तन सब पर फड़ाए सब जग हरियावल होए शब्दे सदा बसंता जे तन मन हरिया होए नानक नाम ना विसरे जिन सरिया सब कोए नानक तिना बसंता है जिना गुरमुख वस्या मन सोए हर उठै मन तन पद फड़े सब जग हरिया होए वंडड़ै झाल चलंबड़ै नावड़ा लई है किस नाव लई है परमेश्वर भनन कण समर्थ हर अटकी तू तू करें बोले भली भान साहिब सदा हदूर है क्या उच्ची करें पकार जिन जागत पाए हर रंग की आ तिसै विटों कुर्बान आप छोड़े ता शौ मिले सच्चा ए विचार ਹੋਂ ਮੈਂ ਫਿੱਕਾ ਬੋਲਣਾ ਬੁਝ ਨਾ ਸਕਾਂ ਕਾਰ ਮਨ ਤਿੰਨ ਤ੍ਰਿਪਨ ਤੁਝੇ ਧਿਆਨ ਦਾ ਆਨ ਦਿਨ ਸਦਾ ਵਿਹਾਨ ਬਿਨ ਸਤਿਗੁਰ ਕਿੰਨੇ ਨਾ ਪਾਇਆ ਕਰ ਥੱਕੇ ਵਿਚਾਰ ਨਦਰ ਕਰੇ ਜੇ ਆਪਣੀ ਤਾਂ ਆਪੇ ਲੈ ਸਵਾਰ ਨਾਨਕ ਗੁਰਮੁਖ ਜਿਨੀ ਧਿਆਇਆ ਆਏ ਸੇ ਪ੍ਰਵਾਨ ਯੋਗ ਨਾ ਭਗਵੀਂ ਕੱਪਣੀ ਯੋਗ ਨਾ ਮੈਲੇ ਵੇਸ਼ ਨਾਨਕ ਘਰ ਬੈਠਿਆਂ ਯੋਗ ਪਾਈਆ ਸਤਿਗੁਰ ਕਾ ਉਪਦੇਸ਼ ਚਾਰੇ ਕੁੰਡਾਂ ਜੇ ਭਾਵੇਂ ਵੇਦ ਪੜ੍ਹੇ ਯੁਗ ਚਾਰ ਨਾਨਕ ਸਾਚਾ ਭੇਟੇ ਹਰ ਮਨ ਵਸੈ ਭਾਵੇਂ ਮੋਖ ਦੁਆਰ ਨਾਨਕ ਹੁਕਮ ਵਰਤੇ ਖਸਮ ਕਾ ਮਤ ਭਵੀ ਫਿਰੇ ਚਲ ਚਿੱਤ ਮਨ ਮੁਖ ਸੋ ਕਰ ਦੋਸਤੀ ਸੋਖੇ ਪੁੱਛੇ ਮਿੱਤ ਗੁਰਮੁਖ ਸੋ ਕਰ ਦੋਸਤੀ ਸਤਿਗੁਰ ਸੋ ਲਾਏ ਚਿੱਤ ਜੰਮਣ ਮਨ ਕਾ ਮੂਲ ਕੱਟੀਐ ਤਾਂ ਸੁਖ ਹੋਵੀ ਮਿੱਤ ਭੁੱਲਿਆ ਆਪ ਸਮਝਾਏ ਸੀ ਜਾ ਕੋ ਨਦਰ ਕਰੇ ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੇ ਸਲੋਕ ਮਹਲਾ ਚੌਥਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਵਡਭਾਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਏ ਅੰਤਰ ਜੋਤ ਪ੍ਰਗਾਸ਼ੀਆ ਨਾਨਕ ਨਾਮ ਸਮਾਏ ਵਾਹ ਵਾਹ ਸਤਿਗੁਰ ਪੁਰਖ ਹੈ ਜਿਨ ਸਾ ਜਾਤਾ ਸੋਏ ਜਿਤ ਮਿਲਿਆ ਤੇ ਖੁਤਰੈ ਤਨ ਮਨ ਸ਼ੀਤਲ ਹੋਏ ਵਾਹ ਵਾਹ ਸਤਿਗੁਰ ਸਤਿਪੁਰਖ ਹੈ ਜਿਸਨੂੰ ਸੰਤ ਸਭ ਕੋਏ ਵਾਹ ਵਾਹ ਸਤਿਗੁਰ ਨਿਰਵੈਰ ਹੈ ਜਿਸ ਨਿੰਦਾ ਉਸਤੇ ਤੁਲ ਹੋਏ ਵਾਹ ਵਾਹ ਸਤਿਗੁਰ ਸੁਜਾਣ ਹੈ ਜਿਸ ਅੰਤਰ ਬ੍ਰਹਮ ਵਿਚਾਰ ਵਾਹ ਵਾਹ ਸਤਿਗੁਰ ਨਿਰੰਕਾਰ ਹੈ ਜਿਸ ਅੰਤ ਨਾ ਪਾਰਾ ਵਾਰ ਵਾਹ ਵਾਹ ਸਤਿਗੁਰੂ ਹੈ ਜੇ ਸੱਚ ਦ੍ਰਿੜਾਏ ਸੋਏ ਨਾਨਕ ਸਤਿਗੁਰ ਵਾਹ ਵਾਹ ਜਿਸ ਤੇ ਨਾਮ ਪ੍ਰਾਪਤ ਹੋਏ ਹਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗੋਬਿੰਦ ਅੰਦਿਨ ਨਾਮ ਸਲਾਹਣਾ ਹਰ ਜਪਿਆ ਮਨ ਆਨੰਦ ਵਡਭਾਗੀ ਹਰ ਪਾਇਆ ਪੂਰਨ ਪਰਮਾਨੰਦ ਜਾਂ ਨਾਨਕ ਨਾਮ ਸਲਾਹਿਆ ਬਹੁ ਨ ਮਨ ਤਨ ਭੰਗ ਮੂੰਹ ਪਿਰਿਆ ਸੋਨੇ ਕਿਉਂ ਸੱਜਣ ਮਿਲੇ ਪਿਆਰਿਆ ਹੋਂ ਟਨੇਲੀ ਤਿੰਨ ਸੱਜਣ ਸੱਚ ਸਵਾਰਿਆ ਸਤਿਗੁਰ ਮੈਂਡਾ ਮਿੱਤਾ ਜੇ ਮਿਲੇ ਤਾਂ ਇਹ ਮਨ ਵਾਰਿਆ ਦੇਂਦਾ ਮੂੰਹ ਪਿਰ ਦੱਸ ਹਰ ਸੱਜਣ ਸੱਜਣ ਹਾਰਿਆ ਨਾਨਕ ਹੋਂ ਪਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ ਹੋਂ ਖੜੀ ਨਿਹਾਲੀ ਪੰਧ ਮਤ ਮੂੰਹ ਸੱਜਣ ਆਵੇ ਕੁਆਣ ਮਿਲਾਵੇ ਅੱਜ ਮੈਂ ਫਿਰ ਮੇਲ ਮਿਲਾਵੇ ਹੋਂ ਜੀਓ ਕਰੀ ਤੇ ਸਵਿਟੋਂ ਚੌਖੰਨੀ ਹੈ ਜੋ ਮੈਂ ਪ੍ਰੀ ਦਿਖਾਵੇ ਨਾਨਕ ਹਰ ਹੋਏ ਦਿਆਲ ਤਾਂ ਗੁਰ ਪੂਰਾ ਮੇਲਾਵੇ ਅੰਤਰ ਜ਼ੋਰ ਹੋਮੇ ਤਨ ਮਾਇਆ ਕੂੜੀ ਆਵੇ ਆਵੇ ਸਤਿਗੁਰ ਕਾ ਫਰਮਾਇਆ ਮਨ ਨਾ ਸਕੀ ਦੁੱਤਰ ਤਰਿਆ ਨਾ ਜਾਏ ਨਦਰ ਕਰੇ ਜਿਸ ਆਪਣੀ ਸੋ ਚੱਲੈ ਸਤਿਗੁਰ ਭਾਏ ਸਤਿਗੁਰ ਕਾ ਦਰਸ਼ਨ ਸਫਲੈ ਜੋ ਇੱਛੇ ਸੋ ਫਲ ਪਾਏ ਜਿਨੀ ਸਤਿਗੁਰ ਮੰਨਿਆ ਹੋ ਤਿਨਕੇ ਲਾਗੋਂ ਪਾਏ ਨਾਨਕ ਤਾਂ ਕਾ ਦਾਸ ਹੈ ਜੇ ਆਂਦੇ ਰਹਿ ਲਿਵਲਾਏ ਜਿੰਨਾ ਪ੍ਰੀ ਪਿਆਰ ਬਿਨ ਦਰਸ਼ਨ ਕਿਉਂ ਤ੍ਰਿਪਤੀ ਹੈ ਨਾਨਕ ਮਿਲੇ ਸੁਭਾਏ ਗੁਰਮੁਖੇ ਮਨ ਰਹਿਸੀਆ ਜਿੰਨਾ ਪ੍ਰੀ ਪਿਆਰ ਕਿਉਂ ਜੀਵਨ ਪਿਰ ਬਾਹਰੇ ਜਾਂ ਸ਼ੋ ਦੇਖਣ ਆਪਣਾ ਨਾਨਕ ਜੀਵਨ ਭੀ ਹਰੇ ਜਿਨ੍ਹਾਂ ਗੁਰਮੁਖ ਅੰਦਰ ਨੇ ਤੈਂ ਪ੍ਰੀਤਮ ਸੱਚਾ ਲਾਇਆ ਰਾਤੀ ਅਤੇ ਦੇ ਨਾਨਕ ਪ੍ਰੇਮ ਸਮਾਇਆ ਗੁਰਮੁਖ ਸੱਚੀ ਆਸ਼ਕੀ ਜਿਤ ਪ੍ਰੀਤਮ ਸੱਚਾ ਪਾਈਆ ਅੰਦਰ ਰਹੇ ਆਨੰਦ ਨਾਨਕ ਸਹਿ ਸਮਾਈਆ ਸੱਚਾ ਪ੍ਰੇਮ ਪਿਆਰ ਗੁਰਪੂਰੇ ਤੇ ਪਾਈਆ ਕਬੂ ਨਾ ਹੋਵੇ ਭੰਗ ਨਾਨਕ ਹਰ ਗੁਣ ਗਾਈਆ ਜਿਨ੍ਹਾਂ ਅੰਦਰ ਸੱਚਾ ਨੇ ਕਿਉਂ ਜੀਵਨ ਪ੍ਰੀ ਵੀ ਹੋਣਿਆ ਗੁਰਮੁਖ ਮੇਲੇ ਆਪ ਨਾਨਕ ਚਿਰੀ ਵਿਛੁਨਿਆ ਜਿਨ ਕੋ ਪ੍ਰੇਮ ਪਿਆਰ ਤੋਂ ਆਪੇ ਲਾਇਆ ਕਰਮ ਕਰ ਨਾਨਕ ਲਿਓ ਮਿਲਾਏ ਮੈਂ ਜਾਚਕ ਦੀਜੇ ਨਾਮ ਹਰ ਗੁਰਮੁਖ ਹੱਸੈ ਗੁਰਮੁਖ ਰੋਵੈ ਜੇ ਗੁਰਮੁਖ ਕਰੇ ਸਾਈ ਭਗਤ ਹੋਵੇ ਗੁਰਮੁਖ ਹੋਵੇ ਸੋ ਕਰੇ ਵਿਚਾਰ ਗੁਰਮੁਖ ਨਾਨਕ ਪਾਵੈ ਪਾਰ ਜਿਨ੍ਹਾਂ ਅੰਦਰ ਨਾਮ ਨਿਧਾਨ ਹੈ ਗੁਰਬਾਣੀ ਵਿਚਾਰ ਤਿੰਨ ਕੇ ਮੁਖ ਸਾਧੂ ਜਲਿਤ ਸੱਚੇ ਦਰਬਾਰ ਤਿੰਨ ਬਹਿੰਦਿਆਂ ਉੱਠਦਿਆਂ ਕਦੇ ਨਾ ਵਿਸਰੈ ਜੇ ਆਪ ਬਖਸ਼ੇ ਕਰਤਾਰ ਨਾਨਕ ਗੁਰਮੁਖ ਮਿਲੇ ਨਾ ਵਿਛੜੇ ਜੇ ਮੇਲੇ ਸਿਰਜਣ ਹਾਰ ਗੁਰਪੀਰਾਂ ਕੀ ਚਾਕਰੀ ਮਹਾਂਕਰੜੀ ਸੁਖਸਾਰ ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ ਸਤਿਗੁਰ ਕੀ ਸੇਵਾ ਲੱਗਿਆਂ ਭਉ ਜਲ ਤਰੈ ਸੰਸਾਰ ਮਨ ਚਿੰਦਿਆ ਫਲ ਪਾਏ ਸੀ ਅੰਤਰ ਵਿਵੇਕ ਵਿਚਾਰ ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਆ ਸਭ ਦੁੱਖ ਨਿਵਾਰਨ ਹਾਰ
मनमुख सेवा जो करे दूजे भाई चित लाए पुत कलत कुटंब है माया मोह वधाए दरगा लेखा मंगी है कोई अंत न सकी छड़ाए बिन आवे सब दुख है दुखदाई मोह माए नान गुरमुख नदरी आया मोह माया बिछड़ सब जाए गुरमुख हुक्म मने शाह केरा हुक्मे ही सुख पाए हुक्मों सेवे हुक्म राधे हुक्मे समय समाए हुक्म वर्त नेम सुच संजम मन चिंदिया फल पाए सदा सुहागन जे हुक्म बुझै सतगुर सेवे लिवलाए नानक कृपा करे जन ऊपर तिना हुक्मे लय मलाए मनमुख हुक्म न बुझे बपड़ी नित होमे कर्म कमाए वर्त नेम सुच संजम पूजा पाखंड भरम न जाए अंतरों कुशुद माया मोह बेदे जो हस्ती शार उड़ाए जन पाए तिसे न चेते बिन चेते क्यों सुख पाए नानक प्रपंच किया तुर करते पूर्व लिखिया कमाए गुरमुख प्रतीत पई मन मानिया अंदन सेवा करत समाए अंतर सतगुर गुरु सब पूजे सतगुर का दर्श देखे समाए मनिया सतगुर परम विचारी जित मिलया तिशना भुख सम जाए हों सदा सदा बलहारी गुर अपने जो प्रभ सच्चा दे मिलाए नानक कर्म पाया तिन सच्चा जो गुरचरणी लगे आए जिन प्रिय आसो ने से सज्जन मैं नाल अंतर बार हों फिरा पी हृदय रखा संभाल जिन्हा एक मन एक चित त्याया सतगुर सौ चित लाए तिनकी दुख भुख हमें वड्डा रोग गया निर्दोख पै लिवलाए गुण गावें गुण उचरें गुण में सवै समाए नान गुर पूरे ते पाया सहज मिलिया प्रभ आए मनमुख माया मोह है नाम ना लगे प्यार कूड़ कमावे कूड़ संग्रह कूड़ करे आहार बिख माया तन संच मरे अंत होए सविशार कर्म तर्म सोच संजम करे अंतर लोभ विकार नानक मनमुख जे कमावे सो थाए ना पावे दरगा होए खुआर सबना रागां में सोपला पाई जित वस्या मन आए राग नाद सब सच है कीमत कही ना जाए रागे नादे बारा इन्नी हुक्म ना बूझा जाए नानक हुक्म बूझे तना रास होए सतगुर ते सूझी पाए सब कश तिस्ते होया ज्यों तिसे धीर जाए सतगुर विच अमृत नाम है अमृत कहे कहाए गुरमति नाम निर्मलो निर्मल नाम ते आए अमृत बाणी तत् है गुरमुख वसे मन आए हृदय कमल पर गाशिया ज्योति ज्योत मलाए नानक सतगुर तिन को मिलियन जिन तुर मस्तक भाग लिखाए अंदर तिशना अग है मनमुख भुख न जाए मोह कटंब सब कूड़ है कूड़ रहा लपटाए आंदन चिंता चिंतवै चिंता बंधा जाए जमन मरना चुकी होमै कर्म कमाए गुर शरणाई उबरै नानक लय छाए सतगुर पुरख हर ध्यानदा सतसंगत सतगुर पाए सतसंगत सतगुर सेम दे हर मेले गुर मेलाए यह भौजल जगत संसार है गुर मोहित नाम तराए गुरसिखी भाणा मनिया गुर पूरा पार लंघाए गुरसिखा की हर धूड़ दे हम पापी पी गत पाए तुर मस्तक हर प्रभ लिखिया गुरु नानक मिलिया आए जम कंकर मार बदारियन हर दरगा लय छाए गुरसिखा नो शाबाश है हर टूठा मेल मिलाए गुर पूरे हर नाम दिड़ाया जिन विचों भरम चकाया राम नाम हर कीर्त गाए कर चानन मग दिखाया होमे मार एक लिव लागी अंतर नाम वसाया गुरमति जम जो न सका है सचै नाए समाया सब आपे आप वरते करता जो भावे सो नाए लाया जन नानक नाव लय तन जीवै बिन नावे खिन मर जाया मन अंतर होमे रोग भ्रम भूले साख होमे साख दुजना नानक रोग गवाए मिल सतगुर साधु सज्जना गुरमती हर हर बोले हर प्रेम कसाई दिन सरात हर हती हर रंग चोले हर जैसा पुरख न लभी सब देख्या जगत में टोले गुर सतगुर नाम जड़ाया मन अंत न काहू डोले जन नानक हर का दास है गुर सतगुर के गुलगोले श्लोक महला पंजवा एक ओंकार सतगुर प्रसाद रते सही जे मुख ना मुड़न जिनी सियाता साई चढ़ चढ़ पमदे कच्चे बिरही जिन्ना कारण आई तनी भी हूणा पाठ पटंबर पाही सेती जाले धूड़ी विच डुंदड़ी सोहा नानक तै शह नाले गुर कै शब्द आराधी है नाम रंग बैराग जीते पंच बैराइया नानक सफल मारू ए राग जामू एक ता लख तो जीती पिन ने दर कितड़े बामन बिरथा गयो जनाम जिन की तो सो विसरे सोर सोरस पीजिए कबू न फीका होए नानक राम नाम गुण गाइए दरगा निर्मल सोए जो प्रभ रखे आप तिन कोई न मारी अंदर नाम निधान सदा गुण सारी एका टेक अगम मन तन प्रभ धारी लगा रंग अपार को नावतारी गुरमुख हर गुण गाए सहे सुख सारी नानक नाम निधान हृदय उरहारी करे सुचंगा मान दुई गंत लाहे अपनी नदर निहाल आपे लेव लाए जन देव मती उपदेश विचों भरम जाए जो तुर लिखिया लेख सोई सब कमाए सब कश तिस दै वस दूजी नाहे जाए नानक सुख आनंद पाए प्रभ की मन रजाए
ਗੁਰਪੂਰਾ ਜਨ ਸਿਮਰਿਆ ਸਹੀ ਭਏ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜੇ ਆਵੈ ਰਾਸ। ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮਥਨ ਮਾਧਾਣੀਆਂ ਤਿਉਂ ਮਥੇ ਧਰਮ ਰਾਏ। ਨਾਮ ਧਿਆਨ ਸਾਜਨਾ ਜਨ ਪਦਾਰਥ ਜੀਤ, ਨਾਨਕ ਧਰਮ ਐਸੇ ਚਵੇ ਕੀਤੋ ਭਵਨ ਪਨੀਤ। ਖੁੰਬੜੀ ਕਥਾਏ ਮਿੱਠੀ ਗਲਨਕ ਮੰਤਰੀ ਆ, ਨਾਨਕ ਸਹੀ ਉਭਰੇ ਜਿੰਨਾ ਭਾਗ ਮਥਾਏ। ਸੁਤੜੇ ਸੁਖੀ ਸਵਾਨਾ ਜੋ ਰੱਤੇ ਸ਼ਾਹ ਆਪਣੈ, ਪ੍ਰੇਮ ਵਿਸ਼ੋਹਾ ਧਨੀ ਸੋ ਅੱਠੇ ਪੈਰ ਲਵਨ। ਸੁਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾ ਗਨ ਜੇ ਰਸਨਾ ਨਾਮ ਉਚਾਰਨੇ। ਮਿਰਗ ਤਿਸ਼ਨਾ ਭੇਖ ਭੁੱਲਣੇ ਉੱਠੇ ਨਗਰ ਗੰਧਰਵ, ਜਿਨੀ ਸੱਚ ਅਰਾਧਿਆ ਨਾਨਕ ਮਨ ਤਨ ਫਬ। ਪਤਤ ਉਧਾਰਨ ਪਾਰ ਬ੍ਰਹਮ ਸਮਰਥ ਪੁਰਖ ਅਪਾਰ, ਜਿਸੇ ਉਧਾਰੇ ਨਾਨਕਾ ਸੋ ਸਿਮਰੇ ਸਿਰਜਨ ਹਾਰ। ਦੂਜੀ ਛੋੜ ਕਵਾਟੜੀ ਇੱਕ ਸਹੁੰ ਚਿਤ ਲਾਏ, ਦੂਜੇ ਭਾਵੀਂ ਨਾਨਕਾ ਵਹਿ ਲੜੰਦੜੀ ਜਾਏ। ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣ ਜਾ ਰਿਹਾ, ਸੱਚ ਵੱਖਰ ਜਿਹੀ ਲੱਭਿਆ ਸੇ ਸੱਚੜੇ ਪਾਸਾਰ। ਪੰਥਾ ਪ੍ਰੇਮ ਨਾ ਜਾਣੀ ਭੁੱਲੀ ਫਿਰੇ ਗਵਾਰ, ਨਾਨਕ ਹਰ ਬਿਸਰਾਏ ਕਹਿ ਪਾਉਂਦੇ ਨਰਕ ਅੰਧਿਆਰ। ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ, ਸੋ ਪ੍ਰਭ ਚਿਤ ਨ ਆਵੀ ਨਾਨਕ ਨਹੀਂ ਕਰਮ। ਜਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਖੰਭ ਵਕਾਂਦੜੇ ਦੇ ਲਾਂ ਕਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਾਸ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ ਸ੍ਰੀ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਇੱਕ ਓਂਕਾਰ ਸਤਿਗੁਰ ਪ੍ਰਸਾਦ, ਸਲੋਕ ਮਹੱਲਾ ਨੌਵਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ ਜੇ ਬਿਦ ਜਲ ਕਉ ਮੀਨ। ਵਿਖਿਅਨ ਸਿਉ ਕਾਹੇ ਰਚਿਓ ਨਿਮਖ ਨ ਹੋਏ ਉਦਾਸ, ਕਹੋ ਨਾਨਕ ਭਜ ਹਰ ਮਨਾ ਪਰੇ ਨ ਜਮ ਕੀ ਫਾਸ। ਤਰਨਾ ਪੋ ਇਉਂ ਹੀ ਗਇਓ ਨਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਬਿਰਧ ਭਇਓ ਸੂਜੈ ਨਹੀਂ ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ ਕਿਉਂ ਨਾ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨਮੇ ਕਸ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ। ਤਨ ਧਨ ਜੇ ਤੋ ਕੋ ਦਿਓ ਤਾਂ ਸਿਉ ਨਿਹ ਨ ਕੀਨ, ਕਹੋ ਨਾਨਕ ਨਰ ਬਾਵਰੇ ਅਵ ਕਿਉਂ ਡੋਲਤ ਦੀਨ। ਤਨ ਧਨ ਸੰਪੈ ਸੁਖ ਦਿਓ ਅਰਜੇ ਨੀਕੇ ਧਾਮ, ਕਹੋ ਨਾਨਕ ਸੁਨਰੇ ਮਨਾ ਸਿਮਰਤ ਕਾਹੇ ਨ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਏ ਨ ਕੋਏ, ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ। ਜੇ ਸਿਮਰਤ ਗਤ ਪਾਈਐ ਤੇ ਭਜਰੇ ਤੈ ਮੀਤ, ਕਹੋ ਨਾਨਕ ਸੁਨ ਰੇ ਮਨਾ ਔਦ ਘਟ ਹੈ ਨੀਤ। ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਏ ਮੈਂ ਮਾਨ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇ ਭਜ ਮੰਨਾ ਭਉ ਨਿਦ ਉਤਰੇ ਪਾਰ। ਸੁਖ ਦੁਖ ਜੇ ਪਰਸੈ ਨਹੀਂ ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤ ਨਿੰਦਿਆ ਨਾਹੇ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ। ਪੈ ਕਾਹੂ ਕੋ ਦੇਤ ਨਾ ਪੈ ਮਾਨ ਤਿਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਏ ਬਖਾਨ। ਜੇ ਵਿਖਿਆ ਸਗਲੀ ਤਜੀ ਲੀਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ। ਜੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤੇ ਕਟ ਬ੍ਰਹਮ ਨਿਵਾਸ।
ਜੇ ਪ੍ਰਾਨੀ ਹੋ ਮੈਂ ਤਜੀ ਕਰਤਾ ਰਾਮ ਪਛਾਨ ਕਹੋ ਨਾਨਕ ਵੋ ਮੁਕਤ ਨਰ ਇਹ ਮਨ ਸਾਚੀ ਮਾਨ ਪੈਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ ਜੇ ਬਾਗੁਨ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨ ਰੇ ਮਨਾ ਪਰੇ ਨਾ ਜਮ ਕੈ ਧਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ ਜਿਉਂ ਸੁਪਨਾ ਅਰ ਪੇਖਨਾ ਐਸੇ ਜਾਕੋ ਜਾਨ ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ ਕੋਟਣ ਮੈਂ ਨਾਨਕ ਕਉ ਨਾਰਾਇਣ ਜੈ ਚੀਤ ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ ਪ੍ਰਾਣੀ ਕਛੂ ਨਾ ਚੇਤੀ ਮਦ ਮਾਇਆ ਕੈ ਅੰਧ ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ ਮਾਇਆ ਕਾਰਨ ਧਾਵੀ ਮੂਰਖ ਲੋਕ ਅਜਾਨ ਕਹੁ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੁ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ ਪ੍ਰਾਨੀ ਰਾਮ ਨਾ ਚੇਤੀ ਮਦ ਮਾਇਆ ਕੈ ਅੰਧ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਏ ਜਮ ਫੰਦ ਸੁਖ ਮੈਂ ਬਹੁ ਸੰਗੀ ਭਏ ਦੁੱਖ ਮੈਂ ਸੰਗ ਨਾ ਕੋਏ ਕਹੋ ਨਾਨਕ ਹਰ ਭਜਮਨਾ ਅੰਤ ਸਹਾਈ ਹੋਏ ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤ੍ਰਾਸ ਕਹੋ ਨਾਨਕ ਹਰ ਭਜਮਨਾ ਨਿਰਭੈ ਪਾਵੇਂ ਵਾਸ ਯਤਨ ਬਹੁਤ ਮੈਂ ਕਰ ਰਹਿਓ ਮਿਟਿਓ ਨਾ ਮਨ ਕੋ ਮਾਨ ਦੁਰਮਤ ਸਿਉ ਨਾਨਕ ਫਦਿਓ ਰਾਖ ਲਿਓ ਭਗਵਾਨ ਬਾਲ ਜਵਾਨੀ ਅਰ ਬਿਰਦ ਫਨ ਤੀਨ ਅਵਸਥਾ ਜਾਨ ਕਉ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ ਮਨ ਮਾਇਆ ਮੈਂ ਰਮ ਰਹਿਓ ਨਿਕਸ਼ਤ ਨਾਏ ਨਾ ਮੀਤ ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਏ ਨਾ ਭੀਤ ਨਰ ਚਾਦ ਕਸ਼ ਔਰ ਔਰੈ ਕੀ ਔਰੈ ਭਈ ਚਿਤਵਤ ਰਹਿਓ ਠਗੌਰ ਨਾਨਕ ਫਾਸੀ ਗਲ ਪਰੀ ਯਤਨ ਬਹੁਤ ਸੋਕੇ ਕੀਏ ਦੁੱਖੋ ਕੀਓ ਨਾ ਕੋਏ ਕਹੁ ਨਾਨਕ ਸੁਨਰੇ ਮਨਾ ਹਰ ਭਾਵੈ ਸੋ ਹੋਏ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਕਹੁ ਨਾਨਕ ਮਨ ਸਿਮਰ ਤੇ ਪੂਰਨ ਹੋਵੇ ਕਾਮ ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ ਗਰਭ ਕਰਤ ਹੈ ਦੇਹ ਕੋ ਬਿਨਸੈ ਸ਼ਿਨ ਮੈਂ ਮੀਤ ਜੇ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ ਜੇ ਕਟ ਸਿਮਨ ਰਾਮ ਕੋ ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜੇ ਪ੍ਰਾਨੀ ਕਹਿ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਸਵਾਮੀ ਕੋ ਗ੍ਰਿਓ ਜੋ ਸਦਾ ਸਵਾਨ ਤਾਇਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ ਤੀਰਥ ਵਰ ਤਰ ਦਾਨ ਕਰ ਮਨ ਮੈਂ ਧਰੈ ਗੁਮਾਨ ਨਾਨਕ ਨੇ ਫਲ ਜਾਤ ਤੇ ਜਿਉਂ ਕੁੰਚਰ ਇਸ਼ਨਾਨ ਸਿਰ ਕੰਪਿਓ ਪਗ ਡਗਮ ਗਏ ਨੈਣ ਜੋਤ ਤੇ ਹੀਨ ਕਹੋ ਨਾਨਕ ਇਹ ਬਿਦ ਪਈ ਤਉ ਨ ਹਰ ਅਸਲੀਨ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂੰ ਕੋ ਨਾਹੇ ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਣ ਲਿਹੋ ਰੇ ਮੀਤ ਕਹਿ ਨਾਨਕ ਥਿਰ ਨਾ ਰਹੈ ਜਿਉਂ ਬਾਲੂ ਕੀ ਭੀਤ ਰਾਵਣ ਰਾਮ ਗਇਓ ਰਾਵਣ ਗਇਓ ਜਾਖੋ ਬਹੁ ਪਰਵਾਰ ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉਂ ਸੰਸਾਰ
ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਉਪਜੋ ਸੋ ਬਿੰਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ ਛਾੜ ਸਗਲ ਜੰਜਾਲ। ਦੋਹਰਾ ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਕਬ ਓਟ ਹਰ ਗਾਜ ਹੋ ਸਹਾਏ। ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੈਂ, ਤੁਮ ਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਏ ਬਿਰਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਹਿਓ, ਜਾਖੈ ਸਭ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਰਧਾਰ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰੱਖੋ ਰਤਾਰੋ, ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਸਲੋਕ ਮਹੱਲਾ ਪੰਜ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋ, ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ, ਆਪੇ ਤਰਸ ਪਇਓ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਈ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਈ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਆਨੰਦ ਸਾਹਿਬ ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਣ ਆਈਆਂ, ਸ਼ਬਦੋ ਤਾਂ ਗਾਓ ਹਰੀ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ, ਹਰਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਨ ਸਭ ਸਵਾਰਨਾ, ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉਂ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ, ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕੁਛ ਹੈ, ਜਿਸਨੇ ਸੋ ਪਾਵੇ, ਸਦਾ ਸਿਰ ਸਲਾ ਤੇਰੀ ਨਾਮ ਮਨ ਵਸਾਵੇ, ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨਾਏ ਵਸਿਆ, ਜਿਨ ਇੱਛਾ ਸਭ ਬੁਝਾਈਆਂ, ਸਦਾ ਕੁਰਬਾਨ ਕੀਤਾ ਗੁਰਬਿਟੋਂ, ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ, ਪੰਜ ਦੂਤ ਵਸ ਕੀ ਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਲਿਨ ਕੋਸੇ, ਨਾਮ ਹਰਿ ਲਾਹੇ, ਕਹੇ ਨਾਨਕ ਤੈ ਸੁਖ ਹੋਆ, ਤਿਤ ਕਰਿਆ ਮਨਵਾਤੇ, ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ, ਪਾਇ ਬ੍ਰਹਮ ਪ੍ਰਪਾਇਆ ਉਤਰੇ ਸਭ ਸੂਰੇ, ਲੋਕ ਰੋਗ ਸੰਤਾਪ
ਪੁੱਤਰੇ ਸੁਣੀ ਸੱਚੇ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰੂ ਤੇ ਜਾਣੀ ਸੰਤੇ ਪਨੀਤ ਕਹਿਤੇ ਵਿਵਤ ਸਤਿਗੁਰ ਆ ਪਰ ਪੂਰੇ ਮਿਹਰਵੰਤ ਨਾਨਕ ਗੁਰ ਚਰਨ ਲਾਗੇ ਸੰਤੇ ਪਨੀਤ ਕਹਿਤੇ ਵਿਵਤ ਸਤਿਗੁਰ ਆ ਪਰ ਪੂਰੇ ਬਿਨਵੰਤ ਨਾਨਕ ਪਰ ਚੰਦ ਲਾਗੇ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੂੰ ਮਾਤ ਪਿਤਾ ਹਮ ਬਾਰਕ ਤੇ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਈ ਨ ਜਾਣੇ ਤੁਮਰਾ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਧਾਰੇ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਗੁਰਬਾਣੀ ਉਦਿਆ ਗਰਦਾਸ ਹਮਾਰੀ ਜੀਓ ਪਿੰਡ ਸਾਹਿਬ ਤੇਰਾ ਕਹੋ ਨਾਮ ਸਾਹਿਬ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ ਅਰਦਾਸ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕਹਿ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰਮ ਸ੍ਰੀ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ ਦੇਵ ਬਹਾਦਰ ਸਿਮਰਿਆ ਕਰਨਾ ਨਦਾਵੇ ਧਾਏ ਸਭ ਥਾਈਂ ਹੋਏ ਸਹਾਏ ਸਭ ਥਾਈਂ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਬਾਲੀ ਸਰਮਾਸਤਾਨੀ ਅੰਮ੍ਰਿਤ ਕੇ ਦਾਤੇ ਪਿਤਾ ਜੀ ਆਪ ਜੀ ਸਭ ਥਿਉਣ ਜੀ ਸਹਾਏ ਸਭ ਥਿਉਣ ਜੀ ਸਹਾਏ ਦਸਾਂ ਪਾਤਸ਼ਾਹੀਆਂ ਦੇ ਪਾਵਨ ਪਵਿੱਤਰ ਸਰੂਪ ਹਾਜ਼ਰਾ ਹਜ਼ੂਰ ਜਾਹਰਾਜ ਹੋਰ ਸਰਕਲਾ ਭਰਪੂਰ ਤਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਰ ਦਾ ਧਿਆਨ ਧਰੋ ਖਾਲਸਾ ਸੰਬੋਲੋ ਜੀ ਗੁਰੂ ਜੀ ਕੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਚਾਲੀ ਮੁਕਤੇ ਸਮੂਹ ਸ਼ਹੀਦਾਂ ਮਰੀਦਾਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ ਵੰਡ ਕੇ ਛਕਿਆ ਦੇਹ ਚਲਾਈ ਤੇਗ ਵਾਹੀ ਵੇਖ ਕੇ ਨਿਰਸ ਕੀਤਾ ਤਿਨ੍ਹਾਂ ਪਿਆਰਿਆਂ ਸਚਾਰਿਆਂ ਪਚੰਗੀਆਂ ਸਿੰਘ ਸਿਣੀਆਂ ਦੀ ਪੁੱਤਰ ਕਮਾਈ ਦਾ ਧਿਆਨ ਧਰੋ ਖਾਲਸਾ ਸਬੋਲੋ ਜੀ ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹਿੱਤ ਸੀਖ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਮੁਹਾਈਆਂ ਚਰਖੜੀਆਂ ਦੇ ਚੜੇ ਆਰਿਆਂ ਨਾਲ ਤਾਂ ਚਰਵਾਏ ਸਿੱਖੀ ਸਿਰਕੇ ਸਤਸੰਗ ਨਾਲ ਲਵਾਇਆ ਤਨਾ ਪਿਆਰਿਆਂ ਸਚਾਰਿਆਂ ਪਚੰਗੀਆਂ ਸਿੰਘ ਸੁਣੀਆਂ ਦੀ ਪੁੱਤਰ ਕਮਾਈ ਦਾ ਧਿਆਨ ਧਰੋ ਖਾਲਸਾ ਸਹਿ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਰਸ਼ਨ ਦਾ ਧਿਆਨ ਧਰੋ ਖਾਲਸਾ ਸਹਿ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕਿਰਦਾਰ ਸਾਹਿਬ ਜੀ ਸਰਬੱਤ ਖਾਲਸਾ ਜੀ ਗੋ ਵਾਹਿਗੁਰੂ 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 ਨਾਮ ਚਿਤਾਵੇ ਚਿਤਾਨ ਕਾ ਸਤਕਾ ਸਭ ਸੁੱਖ ਹੋਵੇ ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਿਛਾ ਰਿਆਤ ਦੇਖ ਤੇ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਉਸਾਹ ਦਾਨ ਭਰੋਸਾ ਦਾਨ ਦਾਨਾ ਸੁਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਯੁਗ ਯੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਇਮਾਮ ਤੁਚੇ ਮਤ ਪਤ ਕੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਖਾਲਸਾ ਪੰਥ ਦੀ ਚੜ੍ਹਦੀ ਕਲਾ ਹਰਮਨਾਨੇ ਫਤਿਹ ਬਖਸ਼ਿਸ਼ ਕਰਨੀ ਜੀ ਹੇ ਕਿਰਪਾਲੂ ਦਿਆਲੂ ਮੇਰਾ ਨਸਾਏ ਰਹਿਮ ਤਨ ਸਾਗਰ ਤਨ ਤਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰ ਪਰਮੇਸ਼ੁਰ ਪਿਤਾ ਜੀ ਛੱਤਰ ਚਵਰ ਤਖ਼ਤ ਮਾਲਕ ਪਿਤਾ ਜੀ ਆਪ ਜੀ ਦੇਖ ਜੂਰ
पवित्र चरण कमलों पास अरदास जोंदी बेनती है दाता जीओ आप ही का हुक्म बजाते हुए गुरमुख प्यारे पातशाह जीओ सवासा की पूरी पूंजी नूं पूरा करते हुए पातशाह जीओ भोगते हुए भाई साहब भाई कुलवीर सिंह जी और गुरमुख प्यारे भाई प्रीतम सिंह जी चन्नी जो पातशाह जीओ पिछले नितना दे विच चढ़ाई करके हैं मेहर करनी पातशाह जीओ विछड़िया रूहों शांति बख्शिश करनी उन्होंने रूहों की शांति दे वास्ते पातशाह जीओ बच्चा ने वार बोध बाणी दे जाप किए हैं पातशाह जीओ पुलन अंदर सब को पुल गुरु करतार बच्चों को सेवा करद्या तो वार बोध बाणी के जाप करद्या तो सुनद्या तो आप जी के दरबार आदिद अगे तो समत बख्शिश करनी मेहर करनी पातशाह जीओ पिछड़िया रूहों शांति बख्शिश करनी करनी पातशाह जीओ चरणों के थान बख्शिश करनी तस करना धन गुरु गोबिंद सिंह साहब जी महाराज पातशाह जीओ परिवार विछोड़ा पातशाह जीओ शहीदियों का महीना चल रहा है पातशाह जीओ तरस करना गुर इतिहास न मन